Genial. Selamat. Doa berai tanzil nuri imamat. Bismillahirrahmanirrahim. Allahumma shalli ala Muhammadin wa ali Muhammad. Allahumma kulli waliyyika al-Hujjat ibn al-Hasan al-Askari alayhi salatu wa salam. Salawatuka alayhi wa ala abaihi fi hadhihi sa'ati wa fi kulli sa'a. Min sa'ati layl wa nahar waliyyan wa hafizan wa qaidan wa nasiran wa dalilan wa aina. Hatta tuskinahu ardaka tawwan wa tumatti'ahu fiha. يا كاشف الكرب ام وجه الحسين عليه السلام اكشف كربي وقروب المؤمنين بحق اخيك الحسين يا ابا الفضل العباس عليه الصلاه والسلام نزيلو کا ہے سو متجاہت رکابی وظیفو کا ہے سو کنتو من البلاد يا صاحب العصر والزمان أدركني ولا تهلكني بحق أمك وجدتك سيدة النساء العالمين يا رب الحسين بحق الحسين اشف صدر الحسين بظهور حجة القائم عليه الصلاة والسلام رب صل على محمد وآل محمد اجل فرجهم وسهل مخرجهم واجب عبادت ہے آل محمد سارے صلوات اچھی آوالا صلی اللہ محمد و آل محمد تمام مریض مومنہ دی شفایہ بی مرحومین دی مغفرت ملت جعفریہ دے شہداد بلندی درجات بانیان مجلس ازاد مرحومین دی مغفرت حاضرین دے قبولیت حاجات وستے حک مشترکہ صلوات باواز بلند اللهم صل على محمد محمد وعجل فرجهم وسائل مخرجهم تھوڑا ساڈا صرف یقین نہیں دین ہے جس پاک ذکر دے پاک وارث پہلے ازادار توں پہلے ذکر چاندن آخری دے ٹر ونجن تک مالک ذکر چ موجود رہندن وارثاں دے احترام وچ سر جھکے اکھاں بند اور درود باوا دے بلا اللهم صل على محمد عظیم اللہ علیہ وآلہ تیری سالت دی عزت اور عظمت دست قاضی قدر دی وقار سادات غیر سادات عزاداران حضرت امام حسین علیہ السلام دا مسلسل دو دن تو ذکر پاک اس تشریف لے آیا مجلس پاک دے تمام بانیان دا اہتمام منتظمین دا انتظام حاضرین دی حاضری علماء و ذاکرین دے فضائل و مصائب میں حقیر دے عجم و سخن عزت واری بارگاہ وچ قبول اور منظور فرما ماشاءاللہ انجے ہی سارے اچھی آواز نال آمین آکھنا جتھے کوئی مومن مریض ہے مالک شفائے کاملہ عطا فرمائے الہی آمین مزید پرخلوص آمین آکھو جتھے کوئی حسین والا بے اولاد ہے اولاد نرینہ نال آباد ہے الہی آمین بزرگن بانی مجلس ازا مالک انہوں ذکر پاک دس صدقہ شفائے کاملہ عطا فرمائے الہی آمین حاضرین چون جو مومن جو حاجت لے کے نواب کربلا محسن انسانیت دی ماتم دی صفت تشریف فرمائے مالک مومنین دے ہوائے دے شرعی دی تکمیل فرمائے جتنی میں عظیم دعا کراں اتنی عظیم آمین میں سننا چاہ رہا ہوں تو پہلے ہر شیعہ نو ہر عزادار نو مالک اللہ اپنے گھر دا حج کربلا مولا دی جواری نصیب فرمائے الہی آمین موت آ جائے مگر علی والدہ ہاتھ کسے کمینے دا محتاج نہ ہو الہی آمین وارث دے ہوندے بے وارث قوم دے حقیقی وارث دے ظہور پاک اچھ مالک تاجیل فرما الہی آمین استجابت دعا وستے اللہ دی حجت دی حدیث ہے سور کافی چھ امام ششو میں شاد فرما رہے ہیں دعا دی قبولیت کے ایک پردہ ہوندہ ہے پردہ اس وقت ہٹ دے جدہ دعا کرن والا دعا دے بعد آل محمد دے سلوات پڑھ دے قبول ہو جائے گی اسی سلوات صلی اللہ محمد و آل محمد واجب القدر بزرگان دا حکم نامہ گیا پیارے عزت والے بھائی دے ذریعے سارا پروگرام ترمیم کر کے تواڈیاں زیارتاں دا شرف حاصل ہو گیا بہت پیارا برائے دینا دے حکم دی تعمیل ہو گئی
میرے بعد میرے دو بزرگاں دا خطاب بھی ہے اور میں بھی چاہ رہا ہوں جو وقت ہی تھوڑا پڑا تو مجلسی ساری پڑا اے سارے دا پروگرام جڑا دروازے تے آن والے کسے سوالی نو خالی نہ موڑے ان وقت ان بندہ سخی ہے مناسب وقت فضیلت دیکھ ستر کوئی جو سوال کرے بھائی جان بیٹا تے بندہ خالی نہ موڑے اس نوا دن بندہ سخی ہے کم از کم 7 سال تو میرا یہ اصول ہے جو مجلس جس انداز دی بھی پڑھا میں ایک پیغام ضرور دینا اللہ دی حجت فرما رہے ہیں تواڈے میرے واسطے ساڈے منن والا اپنے دن دا آغاز صدقے تو کیتا گا 1 روپیہ 5 روپے 10 روپے آنکھ کھلے صدقہ دے تے جی اگر ذہن چ بات رہ جاوی تا اپنا بے شک نہ دے زمانے دے امام دا صدقہ دے اللہ دی حجت فرما رہے ہیں جیڑا امام زمانہ دا صدقہ دے سی اس تے آمن والیاں تکلیفاں دا ضامن ہے بارواں امام یا علی علیہ السلام سوالی دروازے تے آوے جیڑا خالی نہ موڑے اس نو عزیز محترم اک دن بندہ سخی ہے گداگری دی مذمت ہے شریعت وچ منگنا پننا منے مگر ایک منا توان بھی اے دروازے تے سوالی آوے نا جن کہنے ہیں مائنڈ آف ون ہٹا کٹے کما کے کھا اس نو اللہ منع کیتا ہے تو مانگ نہیں تے تین بھی اللہ قرآن نے چاکھے و اما سائل فلا تنہر تم ہی سوالی نو جھنک نہ دے توجہ رکھنا پیغام پہنچ گیا جی ایک ایک بندہ روز ایک پیغام لے جاوے حق ادا ہوندا رہندا ہے بھائی جان پوری توجہ کوئی جو سوالی آ گیا تے خالی نہیں مڑیا کھانا پرانا کپڑا کچھ بھی دے کے بھیجیا وستی جی ویرن مشہور ہوئے سی بندہ سخی ہے سوالی نو خالی نو موڑے عطا کرن والے دی دوسری قسم ہے لجپال اور ایک قسم اللہ دی پسندیدہ ہے معصوم فرما رہے ہیں اللہ نو پسند ہے وہ عطا کرن والا جیڑا بدلے دی توقع دے بغیر عطا کرے ہاں ہاں توجہ ہوئے وہ جتھو دعا دی بھی چاچا جی خیر دی ویر جائے دعا دا بھی بندے نو اندازہ ہوئے جو اس کائی نہیں دے منی تے پھر بھی عطا کرے اس نو اک دن لجپال ہے تے جیڑا دشمن نو میں نتیجہ پیا دینا دشمن اور بھوکن والے نو عطا کرے اس نو اک دن کریم ہے یا علی علیہ السلام ماشاءاللہ اذان حاضر ہو گیا نتیجہ جلدی حوالے کر بات یاد رہے سخی لجپال اور کریم عطا کرن والے دیاں ترائے قسمہ پسندیدہ ترین ہے کریم جو دشمن نو بھی خالی نہیں موڑ رہے جس دروازے تے شیعہ جا جھک دن جس کولوں اللہ دے حکم نال شیعہ مدد منگ دن یہ ساڈا لفظ یا علی مدد بھی ساڈی اختراع نہیں اسا قرآن تو لے ہاں ہاں زندگی باقی پھر کدی آساں حکم نے ظلم مجلس یا علی مدد تے وکھری پڑھ سی جو بات شروع کیتی ہے اس نے اتنا ہی قرآن دی آیت ہے جی بسم اللہ الرحمن الرحیم یا ایھا الذین آمنوا اتقوا اللہ وابتغوا الیہ الوسیلہ اے ایمان والو تقیہ اختیار کرو اور اللہ تک ابتغا کا وسیلہ بناؤ اللہ تک پہنچن دا وسیلہ بناؤ تفسیر در منصور راوی 6ویں امام بندے سوال کیتا ہو وسیلہ کیڑا ہے جیڑا اللہ کے میرے پہنچن تک بناؤ امام پہ فرمائیں دے نو وسیلہ ہے میرا دادا علی یا علی علیہ السلام یہ توجہ ہے سارے ہیں تو جس نو اللہ کولوں کچھ حاصل کرن دا وسیلہ شیعہ بنا جائے او علی صرف سخی نہیں او علی صرف لجپال نہیں او علی ہے کریم بزرگ بیٹھے بزرگاں کیا ہی تیرے انتظار بیٹھا میں بزرگاں نو بزرگاں دے انداز دیکھ سطر سنا لینا اور بزرگاں نو پتہ لگ سی چاچا جی جو میں کتنی وڈی تمہید مکا کے منٹ چ نتیجے تھے
ਗੱਲ ਬੇਟਾ ਯਾਦ ਰੱਖਣੀ ਤੁਸੀਂ ਜਮਾਨਾ ਬਜ਼ੁਰਗਾਂ ਨੂੰ ਇਹ ਯਾਦ ਹੁੰਦੀਆਂ ਸਖੀ ਲਜਪਾਲ ਕਰੀਮ ਅਲੀ ਸਿਰਫ ਸਖੀ ਨਹੀਂ ਲਜਪਾਲ ਨਹੀਂ ਅਲੀ ਕਰੀਮ ਹੈ ਹਰ ਰੋਜ਼ ਇੱਕ ਮਜਲਸ ਅਲੀ ਦੀ ਕਰੀਮੀ ਤੇ ਪੜ੍ਹਾਂ ਜ਼ਿੰਦਗੀ ਮੁੱਕ ਵੇ ਸੀ ਬਾਦਸ਼ਾਹ ਦੀ ਕਰੀਮੀ ਦੇ ਵਾਕੇ ਨਹੀਂ ਮੁੱਕਦੇ ਜ਼ਿੰਦਗੀ ਦੇ ਪਹਿਲੇ ਦਿਨ ਤੋਂ 19 ਰਮਜ਼ਾਨ ਦੀ ਸੁਬਹ ਤੱਕ ਦੁਸ਼ਮਣਾਂ ਨੂੰ ਅਤਾ ਕਰਨ ਵਾਲੇ ਦਾ ਨਾਮ ਅਲੀ ਹੈ ਤਵੱਜੋ ਰੱਖਣਾ ਅੱਜ ਜੋ ਮੈਂ ਸਤਰ ਅਰਜ਼ ਕਰਨਾ ਚਾਹ ਰਿਹਾ ਮੈਦਾਨ ਕਾਰਜ਼ਾਰ ਹੈਦਰ ਕਰਾਰ ਹੱਥ ਚ ਤਲਵਾਰ ਅਲੀ ਕਾਫਿਰ ਦੀ ਗਰਦਨ ਤੇ ਸਵਾਰ ਘੰਟੇ ਦੀ ਤਮੀਦ ਮੁਕਾ ਲਈ ਜੀ ਗੱਲਾਂ ਮੈਂ ਕੀਤੀਆਂ ਚਾਰ ਜੰਗ ਦਾ ਮੈਦਾਨ ਹੈ ਅਲੀ ਜੈਸਾ ਬਹਾਦਰ ਹੈ ਤਲਵਾਰ ਕੋਲ ਹੈ ਤਲਵਾਰ ਪਹੁੰਚ ਗਈ ਦੁਸ਼ਮਣ ਦੀ ਗਰਦਨ ਤੇ ਅਲੀ ਬਾਦਸ਼ਾਹ ਜਿਤਨੀਆਂ ਵੀ ਜੰਗਾਂ ਲੜੀਆਂ ਉਹ ਹੈਨ ਬਕਾਏ ਤੌਹੀਦ ਵਾਸਤੇ ਘਬਰਾਏ ਤੂੰ ਨਹੀਂ ਬੈਠੇ ਹਜ਼ਰਤ ਅਮੀਰੁਲ ਮੋਮਿਨੀਨ ਜਿਤਨੇ ਬੰਦੇ ਮੈਦਾਨ ਵਿੱਚ ਮਾਰੇ ਨੇ ਆਪਣਾ ਦੁਸ਼ਮਣ ਇੱਕ ਵੀ ਨਹੀਂ ਮਾਰਿਆ ਅਲੀ ਸਾਰੇ ਮਾਰੇ ਨੇ ਅੱਲਾਹ ਦੇ ਦੁਸ਼ਮਣ ਔਰ ਕਿਸੇ ਤੇ ਵਹਿੰਦਿਆਂ ਨਾਲ ਅਲੀ ਹਮਲਾ ਨਹੀਂ ਕਰ ਦਿੱਤਾ ਵੀ ਮੌਕਾ ਲੱਗਾ ਹੈ ਨਾ ਜਿਵੇਂ ਜੰਗ ਜੂ ਕਰਦੇ ਨੇ ਮੌਕਾ ਲੱਗਾ ਦੁਸ਼ਮਣ ਤੇ ਵਾਰ ਕਰਦੇ ਨਹੀਂ ਬਿਲਾ ਵਜ੍ਹਾ ਅਲੀ ਕਿਸੇ ਤੇ ਵਾਰ ਨਹੀਂ ਕੀਤਾ ਦੁਸ਼ਮਣ ਦੇ ਸਰ ਤੇ ਪਹੁੰਚ ਕੇ ਮੌਕਾ ਦਿੱਤਾ ਹੈ ਹਰ ਦੁਸ਼ਮਣ ਦੇ ਸਰ ਤੇ ਪਹੁੰਚ ਕੇ ਅਲੀ ਦੁਸ਼ਮਣ ਨੂੰ ਮੌਕਾ ਦਿੱਤਾ ਹੈ ਕਾਫੀ ਵਕਤ ਜ਼ਿੰਦਗੀ ਬਚਾਉਣ ਦਾ ਵੀ ਈਮਾਨ ਬਚਾਉਣ ਦਾ ਜ਼ਰਾ ਥੋੜ੍ਹਾ ਜਿਹਾ ਬਾਬਾ ਜੀ ਵਾਸਤੇ ਰਸਤਾ ਬਣਾਉਣਾ ਜੀ ਸਲਵਾਦ ਸੈਯਦ ਦੇ ਇਸਤਕਬਾਲ ਵਿੱਚ ਉੱਚੀ ਆਵਾਜ਼ ਨਾਲ ਅੱਲਾਹੁਮਾ ਸੱਲਿ ਅਲਾ ਮੁਹੰਮਦ ਬਾਜੀ ਆਓ ਬਿਸਮਿਲਲਾ ਕੁਰਸੀ ਦੇ ਸਲਵਾਦ ਫਿਰ ਪੜ੍ਹ ਲਓ ਜੀ ਸੱਲਿ ਅਲਾ ਮੁਹੰਮਦ ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਮ ਦੇ ਬਹੁਤ ਬੜੇ ਮਦਾਹ ਗਰੀਬ ਕਰਬਲਾ ਦੇ ਮੋਹਸਿਨ ਇਨਸਾਨੀਅਤ ਦੇ ਇੱਜ਼ਤ ਵਾਲੇ ਹੁਸੈਨ ਦੇ ਨੌਕਰ ਮੇਰੇ ਬਜ਼ੁਰਗ ਮੇਰੇ ਬਜ਼ੁਰਗਾਂ ਦੇ ਸੰਗਤੀ ਜਨਾਬ ਬਾਬਾ ਸੈਯਦ ਮੁਜ਼ੰਮਲ ਹੁਸੈਨ ਸ਼ਾਹ ਇਤਰਾਮ ਸਾਦਾਤ ਬਫਰਮਾਨ ਰਸੂਲ ਵਾਜਿਬ ਹੈ ਅੱਲਾ ਦੀ ਕਾਇਨਾਤ ਦੀ ਸਾਰੀ ਜ਼ਮੀਨ ਸਈਦਾਂ ਦੀ ਦਾਦੀ ਦਾ ਹੱਕ ਮਹਿਰ ਹੈ ਕੋਈ ਮੰਨੇ ਨਾ ਮੰਨੇ ਜਿਹੜਾ ਜ਼ਮੀਨ ਤੇ ਸਾਹ ਲੈਂਦਾ ਹੈ ਉਹ ਖਾਂਦਾ ਸਈਦਾਂ ਦਾ ਔਰ ਫਿਰ ਸੀਨੀਅਰ ਤਰੀਨ ਜਿਹੜੇ ਇਸ ਵਕਤ ਬਾਦਸ਼ਾਹ ਦੇ ਮਦਾ ਖਾਨ ਉਸ ਫਹਿਰਿਸਤ ਵਿੱਚ ਹੁਣ ਤਾਂ ਖੈਰ ਦੌਰ ਬਦਲ ਗਏ ਹੁਣ ਬਾਬਾ ਜੀ ਵੱਡੇ ਛੋਟੇ ਵਾਲੀ ਗੱਲ ਰਹੀ ਕੋਈ ਨਹੀਂ ਹੁਣ ਤਾਂ ਜਿਸ ਦਾ ਬੰਦ ਇੱਕ ਵੀ ਲੱਗ ਵੰਨੇ ਉਹ ਹੀ ਸਾਰਿਆਂ ਦਾ ਸੁਲਤਾਨ ਹੁੰਦਾ ਸਾਦਾਤ ਦੀਆਂ ਜੁੱਤੀਆਂ ਚਾ ਕੇ ਬਹੁਤ ਕੁਛ ਖੱਟਿਆ ਅੱਲਾ ਇਹਨਾਂ ਦਾ ਸਾਇਆ ਸਾਡੇ ਸਰਾਂ 'ਤੇ ਕਾਇਮ ਰੱਖੇ ਹਰ ਲਿਹਾਜ਼ ਨਾਲ ਮਾਜ਼ੂਜ਼ ਫਰਮੈਸਨ ਇਜਾਜ਼ਤ ਹੋਵੇ ਤਾਂ ਮੈਂ ਬਾਤ ਨੂੰ ਜਲਦੀ ਜਲਦੀ ਮੁਕੰਮਲ ਕਰਾਂ ਅਲੀ ਬਾਦਸ਼ਾਹ ਦੁਸ਼ਮਣ ਦੀ ਗਰਦਨ ਤੇ ਰੱਖ ਲਈ ਤਲਵਾਰ ਇੰਜੇ ਕਿਸੇ ਨੂੰ ਅਲੀ ਮਾਰਿਆ ਨਹੀਂ ਅੱਛਾ ਅਲੀ ਬਾਦਸ਼ਾਹ ਦੀ ਸਾਰੀ ਜ਼ਿੰਦਗੀ ਮੁਹੰਮਦ ਦੀ ਉਮਤ ਦੀ ਤਰਬੀਅਤ ਹੈ ਮਾਲਕ ਦਾ ਕਾਬੇ ਚ ਆਉਣਾ ਹੀ ਤਰਬੀਅਤ ਹੈ ਅਲੀ ਅਮੀਰੁਲ ਮੋਮਿਨੀਨ ਸਖਾਵਤ ਕੀਤੀ ਤਾਂ ਬਾਈਜਾਨ ਤਰਬੀਅਤ ਹੈ ਅਲੀ ਅਮੀਰੁਲ ਮੋਮਿਨੀਨ ਹਾਲਤ ਰਕੂ ਵਿੱਚ ਜ਼ਕਾਤ ਦਿੱਤੀ ਤਰਬੀਅਤ ਹੈ ਅਲੀ ਮਸਜਿਦ ਸ਼ਹੀਦ ਹੋਏ ਤਰਬੀਅਤ ਹੈ ਅਲੀ ਜੰਗ ਵੀ ਕੀਤੀ ਤਾਂ ਉਮਤ ਦੀ ਤਰਬੀਅਤ ਵਾਸਤੇ ਤਲਵਾਰ ਵੀ ਚਾਹੀ ਮੁਸਲਮਾਨ ਦੀ ਤਰਬੀਅਤ ਵਾਸਤੇ ਆਓ ਮੈਂ ਵਜ੍ਹਾ ਦੱਸਾਂ ਤਲਵਾਰ ਰੋਕ ਕੇ ਦੁਸ਼ਮਣ ਨਾਲ ਹਰ ਦੁਸ਼ਮਣ ਨਾਲ ਅਲੀ ਤਰਾਏ ਗੱਲਾਂ ਕੀਤੀਆਂ ਮਾਰਿਆ ਨਹੀਂ ਪਹਿਲੇ ਆ ਕੇ ਕਲਮਾ ਪੜ ਲੈ ਅਗਰ ਬਚਣਾ ਚਾਹੁੰਦਾ ਹੈ ਕਲਮਾ ਪੜ ਲੈ ਬੇਟਾ ਜੀ ਸਾਖਿਆ ਨਾ ਮੈਂ ਕਲਮਾ ਨਹੀਂ ਪੜਦਾ ਉਸ ਨੂੰ ਅਲੀ ਦੂਜਾ ਮੌਕਾ ਦਿੱਤਾ ਹੈ ਅੱਛਾ ਜੇ ਕਲਮਾ ਨਹੀਂ ਪੜਨਾ ਤਾਂ ਇੱਕ ਮੌਕਾ ਹੋ ਰਹੀ ਕੰਡ ਕਰ ਭੱਜ ਜਾ ਮੇਰੇ ਸਾਹਮਣੇ ਨਾ ਜੇ ਸਮੀਰ ਅੱਗੇ ਕੰਡ ਕੀਤੀ ਅਲੀ ਕੰਡ ਪਿੱਛੇ ਵਾਰ ਨਹੀਂ ਕੀਤਾ ਸਮਝਦੇ ਆਉਣਾ ਅਲੀ ਕਿੰਜ ਤਰਬੀਅਤ ਕੀਤੀ ਅਲੀ ਅਮੀਰੁਲ ਮੋਮਿਨੀਨ ਦੀ ਸਵਾਰੀ ਦਾ ਨਾਮ ਹੈ ਅਸਪਤਾਵੀਆ ਹਰ ਜੰਗ ਅਲੀ ਤਾਵੀਆ ਤੇ ਸਵਾਰ ਹੋ ਕੇ ਲੜੀ ਔਰ ਇਹ ਤਾਵੀਆ ਹੁਣ ਮੈਂ ਬੜਜਾਂ 'ਚ ਖਲੋ ਕੇ ਤੇ ਸਮਝਾਵਣ ਲੱਗ ਵੰਜਾਂ ਤਾਂ ਮੇਰੀ ਬੇਵਕੂਫੀ ਇਹ ਤਾਵੀਆ ਪੂਰੇ ਅਰਬ ਦਾ ਸਾਰਿਆਂ ਤੋਂ ਕਮਜ਼ੋਰ ਤੇ ਮੱਠਾ ਘੋੜਾ ਹੀ ਲਿਸਾ ਜਿਹਾ ਘੋੜਾ ਹੀ ਤੇ ਬੜਾ ਮੱਠਾ ਇਸ ਤੋਂ ਸੌਖੀ ਪੰਜਾਬੀ ਵੀ ਕੋਈ ਨਹੀਂ ਆਉਂਦੀ ਲਿਸਾ ਜਿਹਾ ਘੋੜਾ ਹੀ ਮੱਠਾ ਮੱਠਾ ਟੁਰਦਾ ਹੀ ਅਰਬ ਦੇ ਇੱਕ ਬੰਦੇ ਅਲੀ ਅਮੀਰੁਲ ਮੋਮਿਨੀਨ ਨੂੰ ਆਖੇ ਯਾ ਅਲੀ ਮੁਹੰਮਦ ਦੀ ਫੌਜ ਦੇ ਜਰਨੈਲੋ
ਵੇਖੋ ਨਾ ਹਰ ਹਰ ਲਸ਼ਕਰ ਦੇ ਜਰਨੈਲ ਕੋਲ ਅਰਬੀ ਨਸਲ ਦੇ ਤੇਜ਼ ਰਫਤਾਰ ਘੋੜੇ ਹੁੰਦੇ ਨੇ। ਯਾ ਅਲੀ ਤੁਸੀਂ ਇੱਕ ਕਮਜ਼ੋਰ ਜਿਹਾ ਘੋੜਾ ਰੱਖਿਆ ਹੋਇਆ, ਤੇਜ਼ ਭੱਜਣ ਵਾਲਾ ਘੋੜਾ ਰੱਖੋ। ਜਵਾਬ ਸੁਣੋ ਤੇ ਲੁਤਫ ਲਓ। ਅਲੀ ਮੁਸਕਰਾ ਕੇ ਫਰਮਾਇਆ, ਤੇਜ਼ ਘੋੜਾ ਉਹ ਰੱਖੇ ਜਾਏ ਆਪ ਭੱਜਣਾ ਹੋਵੇ ਜਾਂ ਭੱਜਦੇ ਦੇ ਪਿੱਛੇ ਭੱਜਣਾ ਹੋਵੇ। ਬਈ ਕਿਆ ਬਾਤ, ਤੁਹਾਡੀ ਸਮਝ ਦੀ ਕਿਆ ਬਾਤ। ਯਾ ਅਲੀ ਅਲੈਹਿ ਸਲਾਤੁ ਵਸਲਾਮ, ਨਾ ਮੈਂ ਆਪ ਭੱਜਣਾ, ਨਾ ਜਿਹੜਾ ਬਾਜ ਪਿਆ ਉਹਦੇ ਪਿੱਛੇ ਬੰਨ ਕੇ ਲੜਨਾ। ਅਲੀ ਦੀ ਤਲਵਾਰ ਉਸ 'ਤੇ ਚੱਲ ਸੀ ਜਿਹੜਾ ਸਾਹਮਣੇ ਖਲੋ ਸੀ। ਪਹਿਲੀ ਗੱਲ ਕਲਮਾ ਪੜ੍ਹ, ਦੂਸਰੀ ਗੱਲ ਕੰਡ ਕਰ, ਤੀਸਰੀ ਗੱਲ ਅਲੀ ਹਰ ਕਿਸੇ ਨੂੰ ਆਖੇ ਪਹਿਲੇ ਵਾਰ ਕਰ। ਪਹਿਲੇ ਅਲੀ ਕਦੀ ਦੁਸ਼ਮਣ 'ਤੇ ਵਾਰ ਨਹੀਂ ਕੀਤਾ। ਅਲੀ ਆਖੇ ਵਾਰ ਕਰ, ਅਗਲੇ ਦਾ ਵਾਰ ਰੋ ਕੇ ਦਿਫਾ 'ਚ ਅਲੀ ਕਤਲ ਕੀਤਾ ਅੱਲਾਹ ਦੇ ਦੁਸ਼ਮਣ। ਹਰ ਬੰਦੇ ਨੂੰ ਅਲੀ ਮੈਦਾਨ 'ਚ ਆਖੇ ਪਹਿਲੇ ਕਲਮਾ ਪੜ੍ਹ। ਏਡਾ ਵੱਡਾ ਨਤੀਜਾ ਬੜਜਾਲਿਆਂ ਦੀ ਝੋਲੀ 'ਚ ਪਹੁੰਚਾ ਕੇ ਜਾਵਾਂ। ਲੋਤਫਾਵੇ ਦੁਆ ਹੱਕ ਬਣੇ ਤੋਂ ਦੁਆ ਹਰ ਕਿਸੇ ਨੂੰ ਜੀ। 10,000 ਬੰਦਾ ਤਾਰੀਖ ਆਦੀ ਹੈ, 10,000 ਅੱਲਾਹ ਦਾ ਦੁਸ਼ਮਣ ਅਲੀ ਮੈਦਾਨ 'ਚ ਕਤਲ ਕੀਤਾ ਹੈ। ਅਤੇ ਕਤਲ ਤੋਂ ਪਹਿਲੇ ਅਲੀ ਆਖਿਆ ਮੇਰੇ ਸਰਦਾਰ ਦਾ ਦੀਨ ਸੱਚਾ ਹੈ, ਮੁਸਤਫਾ ਦਾ ਕਲਮਾ ਪੜ੍ਹ, ਅਰਬ ਤਾਨਾ ਦੇਵਣ ਤੋਂ ਨਹੀਂ ਤਲਦੇ। ਹਰ ਇਲਾਕੇ ਦੇ ਲੋਕਾਂ ਦੀ ਫਿਤਰ, ਅਸ ਆਪਸ 'ਚ ਬਹਿ ਕੇ ਨਾ, ਅੱਜ ਫਲਾਂ ਇਲਾਕੇ ਦੇ ਲੋਕ ਬੜੇ ਇਮਾਨਦਾਰ, ਫਲਾਂ ਇਲਾਕੇ ਦੇ ਲੋਕ ਬੜੇ ਮਿੱਠੀ ਜ਼ੁਬਾਨ ਵਾਲੇ, ਫਲਾਂ ਇਲਾਕੇ ਦੇ ਲੋਕ ਬੜੇ ਮਹਿਮਾਨ ਨਵਾਜ਼, ਫਲਾਂ ਇਲਾਕੇ ਦੇ ਲੋਕ ਲੜਾਕੇ ਬੜੇ। ਹਰ ਇਲਾਕੇ ਦੀ ਮਿੱਟੀ ਦੀਆਂ ਖਾਸੀਅਤ ਹੁੰਦੀਆਂ। ਅਰਬਾਂ 'ਚ ਇੱਕ ਖਾਸੀਅਤ ਹੈ, ਤਾਨਾ ਹਰ ਹਾਲ 'ਚ ਦਿੰਦੇ, ਘਬਰਾ ਤਾਂ ਨਹੀਂ। ਜਿਓ ਜੇ ਹਾਲਾਤ ਹੋਣ, ਅਰਬ ਤਾਨਾ ਦੇਵਣ ਤੋਂ ਨਾ ਟਲਸੀ। ਇਸ ਵਜ੍ਹਾ ਤੋਂ ਮੈਂ ਤੁਹਾਡੀ ਇੱਕ ਮਿਹਨਤ ਕੀਤੀ ਹੈ ਜਿਹੜੀ ਮੈਂ ਪੜ੍ਹਨ ਲੱਗਾ ਜੀ। ਮਸਲਨ ਪ੍ਰਾਇਮਰੀ 5ਵੀਂ ਜਮਾਤ ਦੀ ਇਸਲਾਮੀਆਤ 'ਚ ਮੁਸਲਮਾਨਾਂ ਦੇ ਖਲੀਫਾ ਸਾਨੀ ਦੇ ਇਸਲਾਮ ਕਬੂਲ ਕਰਨ ਦਾ ਵਾਕਿਆ ਲਿਖੇ ਹੋਏ। ਹਕੂਮਤੀ ਟੈਕਸਟ ਬੁੱਕ ਬੋਰਡ ਦੇ ਨਿਸਾਬ ਵਿੱਚ ਉਹਨਾਂ ਲਿਖਿਆ ਹੈ ਜੋ ਮੁਸਲਮਾਨਾਂ ਦੇ ਖਲੀਫਾ ਸਾਨੀ ਇਸਲਾਮ ਕਿਵੇਂ ਕਬੂਲ ਕੀਤਾ। ਉਹ ਕਿਤਾਬ ਵਾਲੇ ਪਹਿਲੇ ਮੈਂ ਪੜ੍ਹਿਆ ਜੀ, ਮੈਨੂੰ ਅੱਜ ਤੱਕ ਯਾਦ ਹੈ। ਉਹਨਾਂ ਲਿਖਿਆ ਜੀ, ਗੁੱਸੇ 'ਚ ਸ਼ਦੀਦ ਅੱਖਾਂ ਸੁਰਖ, ਬੇਨਿਆਮ ਤਲਵਾਰ ਚਾਹ ਕੇ ਮੱਕੇ ਦੀ ਗਲੀ 'ਚ ਅੱਗੂ ਇੱਕ ਯਾਦ ਰਵੇ ਵੀ ਤਾਨਾ ਦੇਵਣ ਤੂੰ ਅਰਬੀ ਨਹੀਂ ਹਟਦਾ। ਅੱਜ ਵੀ ਅੱਗੂ ਇੱਕ ਅਰਬੀ ਮਿਲ ਗਿਆ, ਉਹਦੇ ਕਿਹਦੇ ਹੋ ਗਿਆ ਜਿਹੜਾ ਰਿਸਾਲਤ ਦਾ ਐਲਾਨ ਕਰਕੇ ਸਾਡੇ ਖੁਦਾ ਜੁੱਟ ਲੈਂਦੇ, ਮੈਂ ਉਸ ਮੁਸਤਫਾ ਨੂੰ ਕਤਲ ਕਰਨ ਜਾ ਰਿਹਾ। ਲਓ ਜੀ ਘਰ ਆਪਣਾ ਜਿੱਥੇ ਮੈਂ ਖਲੋਤਾ, ਸਾਰੇ ਹੀ ਮੇਰੇ ਵਿਰਾਹ ਮੇਰੇ ਬਜ਼ੁਰਗ ਬੈਠੇ ਹੋ। ਅੱਜ ਦੇ ਦੌਰ ਬੱਚਿਆਂ ਨੂੰ ਸਮਝਾਵਾਂ, ਬੰਦੇ ਦੇ ਹੱਥ 'ਚ ਹੋਵੇ ਬੰਦੂਕ, ਗਨ ਚਾਹੀ ਹੋਈ ਹੋਵੇ ਲੋਡਿਡ, ਗੁੱਸਾ ਹੋਵੇ ਉਹਦੇ ਚਿਹਰੇ 'ਤੇ, ਪੁੱਛੋ ਕਿਹਦੇ 'ਤੇ, ਉਹ ਆਖੇ ਮੈਂ ਫਲਾਂ ਬੰਦੇ ਨੂੰ ਫਾਇਰ ਮਾਰਨ ਪਿਆ ਵਹਿੰਦਾ। ਮੈਨੂੰ ਬੰਦਾ ਵਿਖਾਓ ਜਿਹੜਾ ਕਤਲ ਦਾ ਇਰਾਦਾ ਲੈ ਕੇ ਹਥਿਆਰ ਚਾਹ ਕੇ ਵਹਿੰਦੇ ਬੰਦੇ ਨੂੰ ਅੱਗੋਂ ਤਾਨਾ ਦੇਵੇ ਜਾਂ ਮਜ਼ਾਕ ਕਰੇ। 2 ਕਦਮ ਪਿੱਛਾ ਹਟਵੇ ਸੋ ਵੀ ਦੀ ਅੱਖੀਂ ਦੇ ਅੱਗੇ ਖੂਨ ਸਵਾਰ ਏ, ਉਹ ਜਿਹਨੂੰ ਮਾਰਨ ਪਿਆ ਵਹਿੰਦੇ ਉਹ ਬਚਵੇ ਸੀ, ਜੇ ਛੇੜਿਆ ਤਵਾਰੀ ਮੇਰੀ ਆਵੇ ਸੀ। ਕਤਲ ਸਭ ਤੋਂ ਔਖਾ ਵਕਤ, ਕਤਲ ਦੇ ਖਤਰੇ 'ਚ ਅਰਬੀ ਤਾਨਾ ਦੇਵਣ ਤੋਂ ਨਹੀਂ ਟਲਿਆ। ਜਦੋਂ ਉਸ ਆਖਿਆ ਨਾ ਮੈਂ ਮੁਹੰਮਦ ਮੁਸਤਫਾ ਦੇ ਕਤਲ ਦਾ ਇਰਾਦਾ ਲੈ ਕੇ ਜਾ ਰਿਹਾ, ਉਸ ਅਰਬੀ ਆਖਿਆ ਨਬੀ ਦੇ ਕਤਲ ਵਾਸਤੇ ਬਾਅਦ 'ਚ ਮੰਗੇ, ਪਹਿਲੇ ਘਰ ਪਤਾ ਕਰ, ਤੇਰੀ ਸਕੀ ਬਹਿਣ ਉਸੇ ਮੁਹੰਮਦ ਦਾ ਕਲਮਾ ਪੜ੍ਹ ਲਿਆ। ਯਾਨੀ ਮੌਤ ਵੀ ਸਾਹਮਣੇ ਆਈ ਤਾਂ ਵੀ ਤਾਨਾ ਦੇਵਣ ਤੂੰ ਅਰਬੀ ਨਹੀਂ ਤਲਿਆ। ਅਲੀ ਮਾਰੇ 10,000 ਬੰਦਾ ਵੀ ਉਹਨਾਂ ਨੂੰ ਮੈਦਾਨ 'ਚ, ਤੇ ਹਰ ਕਿਸੇ ਨੂੰ ਆਖੇ ਪਹਿਲੇ ਪੜ੍ਹ ਕਲਮਾ। ਬੰਦੇ ਆ ਦਿਨ ਅਲੀ ਦੇ ਬਾਬੇ ਕਲਮਾ ਨਾ ਹੀ ਪੜਿਆ, ਜੇ ਹਜ਼ਰਤ ਇਮਰਾਨ ਕਲਮਾ ਨਾ ਪੜਿਆ ਹੁੰਦਾ ਉਹਨਾਂ 10,000 ਚੋਂ ਕੋਈ ਹੇਕਤਾ ਦਾਈ ਆ ਰਹੀ, ਤੇਰੇ ਬਾਬੇ ਪੜਿਆ ਨਹੀਂ ਸਨ, ਕਿਉਂ ਆਦਾ ਕਲਮਾ ਪੜ੍ਹ। ਤੁਹਾਡੀਆਂ ਜ਼ਿੰਦਗੀਆਂ ਤਲਵਾਰ ਪਹੁੰਚ ਗਈ ਅਲੀ ਦੀ ਕਾਫਿਰ ਦੀ ਗਰਦਨ ਤੇ। ਗੱਲ ਬਾਬਾ ਜੀ ਆਉਂਦੀ ਪਈ ਹੈ ਸਖੀ ਲਜਪਾਲ ਤੇ ਕਰੀਮ, ਜਿਸ ਕੋਲੋਂ ਸ਼ੀਆ ਮੰਗਦੇ ਨੂੰ ਸਖੀ ਲਜਪਾਲ ਹੀ ਨਹੀਂ ਉਹ ਕਰੀਮ ਹੈ, ਤਾਂ ਅੱਜ ਤੱਕ ਹਰ ਸ਼ੀਆ ਯਾ ਅਲੀ ਮਦ, ਕਿਹੜਾ ਵੱਡਾ ਕਰੀਮ ਹੈ ਅਲੀ। ਤਲਵਾਰ ਪਹੁੰਚੀ ਗਰਦਨ ਤੇ, ਅਲੀ ਉਹਨੂੰ ਆਖਿਆ ਕਲਮਾ ਪੜ੍ਹ, ਉਸ ਆਖਿਆ ਨਹੀਂ ਪੜ੍ਹਨਾ। ਅਲੀ ਆਖਿਆ ਜੇ ਕਲਮਾ ਨਹੀਂ ਪੜ੍ਹਦਾ ਕੰਡ ਦੇ ਬਾਜਵਾਨ, ਉਸ ਆਖਿਆ ਵੱਜਣਾ ਹੀ ਨਹੀਂ, ਖੜਾ ਹੀ ਸਾਹਮਣੇ। ਅਲੀ ਆਖਿਆ ਫਿਰ ਤੀਸਰਾ ਮੌਕਾ ਮੈਂ ਦਿੰਦਾ ਰਹਿਣਾ, ਵਾਰ ਕਰ। ਉਸ ਆਖਿਆ ਮੈਨੂੰ ਪਤਾ ਹੈ ਤੁਹਾਡਾ ਤਰੀਕਾ ਹੈ, ਤੁਸੀਂ ਪਹਿਲੇ ਵਾਰ ਨਹੀਂ ਕਰਦੇ, ਮੈਂ ਤੁਹਾਡੇ 'ਤੇ ਵਾਰ ਆਖਣ ਤੋਂ ਪਹਿਲੇ ਕਰ ਦਿੰਦਾ, ਮਗਰ ਤੁਹਾਡੇ ਹਮਲੇ ਦੇ ਦੌਰਾਨ ਮੇਰੀ ਤਲਵਾਰ ਤਰੁੱਟ ਗਈ, ਮੇਰੇ ਹੱਥ ਖਾਲੀ, ਜੇ ਮੈਂ ਪਹਿਲੇ ਵਾਰ ਕਰਨਾ ਜਾਗਣਾ, ਜੇ ਮੈਂ ਪਹਿਲੇ ਵਾਰ ਕਰਨਾ ਤਾਂ ਯਾ ਅਲੀ ਮੈਨੂੰ ਆਪਣੀ ਤਲਵਾਰ ਦੇ।
پتہ نہیں کتنے ہاتھ ہون بلند ہو سن، کتنے بندے دو دے مجلس سن کے تھکے بیٹھے ہیں، اوزا کیا تلوار دے سیکنڈ دا ہزارواں حصہ ہی توقف کیتے بغیر جی میں ہاتھے چاہیے علی آکھیا لے بھائی کیا بات ہے، دشمن منگی تلوار علی دے چھوڑے حیدری، اب تلوار آئی دشمن دے ہاتھے، بھائی جان علی دے ہاتھ خالی دشمن دے ہاتھے تلوار، با مزمل شادی کی بلا دعا فرمے سو، ہائی کافر ہائی دشمن آیا علی نہ لڑن آئی، ہائی بندے دا بچہ این ایس ڈٹھا جو علی دے ہاتھ خالی انت میں فوراً وار کراں، ایک قدم پیچھے ہٹ گیا، ادے یا علی عجیب سخاوت ہے بھائی کیا بات، میں کہنا علی دا ہر کم خدمت دین خدا ہے، یا علی عجیب سخاوت ہے، یہ تا جنگ دے اصولن دے خلاف ہے، میں دشمن ہاں تو ان پتہ ہے میں تو اڈے تے حملہ کرنے، یہ جنگ دے اصول دے خلاف نے کیتا اپنے ہاتھ خالی کرا کے، اپنی تلوار میرے ہتھاں دے رکھ کے آپ خالی ہو گئے تلوار میرے کولے میں فوراً حملہ بھی کر سکدا، یہ جنگ دے اصولن دے یا علی خلاف ہے، علی مسکرا کے بیادر جنگ دے اصول بنائے حسین تساں کریمی دے اصول بنائے، میں علی کیویں تاریخ وچ لکھاواں کوئی دشمن آ کے میں منگیا علی دتا نا، ہر بندہ بولے حیدری، تھوڑیاں زندگیاں تراز ذکر دے پاک وارث تواڈے تے راضی ہوں، اسے فضائل علی دی دشمنی اچ، اسے عزت امیر دی دشمنی اچ لوگاں علی دی اولاد نوں بڑا مارے ہیں، دیگر ہو گئی میں گیا کہ دو بزرگ سید سرداراں دا میرے بعد خطاب ہے، بابا جی مہربانی کیتی ہے میں انتظار نہ کراواں، دو دن گزرے اج ہے 17 رجب، پرسوں ادی رات لے برا دے قاتل دے شہر دے باروں خون رومن والے پتر دی پرانی آباد کفن پا کے علی دی تھی سام گئی، تہاڈا بھلا ہوئے یار کیا بات، ماں حسین دی راضی 18 براواں دی بے وارث بہن، وطن تے نہیں الحمدللہ جی، ہاں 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 اللہ تہاڈا بھلا کرے بھائی، آزادارہ دے وط آکھ پرانی آباد آ، میں انجرز کر دیواں بھائی جان دو دفعہ شام منجن والے زخمی پتر دی زخمی آباد کفن اتے کربلا تے شام دے رہواں دی مٹی، 18 براواں دی بے وارث بہن تہاڈے سامنے بھائی جان، میں ایک لفظ آدم الحمدللہ ہن تو نوہ خانہ نوہ لکھ سکے، اج تو 7 سال پہلے بین الحرمین کربلا مولا اکتوبر 2012 ماہ ذوالحجہ آئی بھائی جان، میں ویکھیا ایک سندھ دا سکھر دے علاقے دا سید آئی بین الحرمین سدن دن کربلا مولا تو اکھاں نال وکھاوے دوواں براواں دے حرماں دے درمیان، بابا جی او سید وین کر کے رووے، پھر جڑے زواری تے گئے ہو نا بندہ کربلا ون کے سبب ودا لبدا ہوندا ہے، کتھے کوئی سبب لبے تے میں بہن برا نو مکان دیواں، اسی جتنے ظاہرہ سے اس روندے سید والے پاسے ٹر پئے، او بھائی جان ماتم کرے کدی ویکھے غازی دا روزہ، کدی ویکھے بادشاہ حسین دا روزہ، دوواں ذریعہ نو ویکھ کے وقت ماتم کر کے آکھے درمیان جا تبوں پئی آئی، کہ ہو پوندا اج اک رلی ہوئی بہن نو قبر دی جا، واہ بھائی واہ واہ بھائی واہ، آفرین مرحبا جرکم اللہ، یہ ہے میرے بزرگاں دا پھوڑی وساون وچ خلوص جو ہر شریف دی ہائے نکل گئی، اسے دا نام ہے مجلس، اللہ انہاں دیاں نسلاں آباد رکھے، اس گھر نوں گھر دے مکیناں نوں مالک دنیا دے دکھاں توں بچاوے، نہ پیکا شہر نہ سکھاوری جاگی نہ بھراواں دی نگری قاتلاں دے شہر دے باروں، زخمی پھٹی ہوئی میلی آباد کفن، دو شائیاں دی شہزادی کائنات دے امیر دی تھی عرب دے رئیس دی نو قاتلاں دیاں نگریاں چ رول رول کے مر گئی، کسے دا خرچہ جو کوئی نہیں، رومن تے لوگ اعتراض تک کرے سن،
ਦੁੱਖ ਤਾਂ ਉਹਨਾਂ ਨੂੰ ਲੱਗਦਾ ਨਾ ਜਿਨ੍ਹਾਂ ਦਾ ਕੁਝ ਲੱਗਾ ਹੋਵੇ। ਤ੍ਰਾਏ ਦਿਨ ਜ਼ੈਨੁਲ ਆਬਦੀਨ ਕਬਰ ਤੇ ਖੂਨ ਰੁੰਦੇ ਨੇ, ਤ੍ਰੀਜਾ ਦਿਹਾੜਾ ਹੀ ਉਹ ਅੱਜ ਆ ਲੱਦੇ ਸੁਬਹ ਦੀ ਨਮਾਜ਼ ਪੜ੍ਹ ਕੇ ਖੂਨ ਰੋਣ ਵਾਲੀ ਇਮਾਮ ਅਲੀ ਦੀ ਧੀ ਦੇ ਦੁੱਖਾਂ ਦੀ ਮਾਂ ਦੇ ਸਰ ਤੇ ਆ ਹੱਥ ਰੱਖਿਆ, ਫਰਮਾਇਆ ਦਾਦੀ ਆਓ, ਮੋਇਆਂ ਨਾਲ ਮਰ ਕੋਈ ਨਹੀਂ ਵਹਿੰਦਾ, ਵਤਨ ਵੰਜਣਾ। ਸ਼ਾਬਾਸ਼, ਕਿਹੜੀ ਦੁੱਖ ਨਾਲ ਮੇਰੇ ਵਿਰਾਹ ਹੈ ਕੀਤੀ, ਮੋਇਆਂ ਨਾਲ ਅਜਮ ਬਈ ਪਿਆ ਦਿਨ, ਮੋਇਆਂ ਨਾਲ ਮਰਦਾ ਕੋਈ ਨਹੀਂ, ਆਓ ਵਤਨ ਵੰਜਣਾ। ਲਫ਼ਜ਼ ਵਤਨ ਯਾਰ ਪੰਜ ਬੰਦੇ ਸਮਝੋ, ਬੇਟਾ ਲਫ਼ਜ਼ ਵਤਨ ਹੋਇਆ, ਹੈਰਾਨ ਹੋ ਕੇ ਡਿੱਠੇ ਫਿਜ਼ਾ, ਬਾਕਰ ਜੀ ਵੀ ਕਹਿੰਦਾ ਵਤਨ, ਸ਼ਾਲਾ ਇਹ ਰਾਤ ਰੁਕ ਪਵੀ, ਕਿਹੜਾ ਵਤਨ ਦਾਦੀ, ਸਾਡਾ ਵਤਨ ਮਦੀਨਾ, ਜਿਵੇਂ ਬੈਠੀ ਆਈ ਕਬਰ ਨੂੰ ਗੱਲ ਆ ਕੇ ਆਦੀ, ਉਹ ਤੁਹਾਡਾ ਵਤਨ ਹੈ, ਮੇਰਾ ਉਹ ਮਦੀਨਾ ਹੈ ਜਿੱਥੇ ਰੁੱਲੀ ਹੋਈ ਦੀ ਕਬਰ ਹੈ। ਮਰਹਬਾ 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 ਜ਼ਮੱਲਾ ਹੋ ਜੂ ਰਕਮ, ਸ਼ਾਬਾਸ਼ ਆਫਰੀਨ। 15 ਰਜਬ ਦਾ ਮਜ਼ਮੂਨ ਦੋ ਤਰੇ ਜਿਹੜੇ ਰੋਜ਼ ਸੁਣੀ ਬੈਠੇ ਸਨ, ਉਸ ਤੋਂ ਇਸ ਵਜ੍ਹਾ ਤੋਂ ਉਸ ਤੋਂ ਅਗਲੀ ਬਾਤ ਬੇਟਾ, ਤੁਹਾਡੇ ਲੁੱਟਦੇ ਆਂਸੂ ਦੀ ਕਸਮ, ਮੈਂ ਸ਼ੁਰੂ ਕੀਤੀ ਹੈ ਜੋ ਇੱਕ ਹੱਥ ਮਾਤਮ ਦਾ ਉੱਠ ਜਾਏ, ਇੱਕ ਆਂਸੂ ਆ ਜਾਏ ਤੁਹਾਡੀ ਮੇਰੀ ਨਿਜਾਤ ਦਾ ਜ਼ਰੀਆ ਬਣ ਜਾਏ। ਪਿਓ ਪੁੱਤਰ ਟੁਰ ਗਏ, ਵਫਾ ਦੀ ਮਲਕਾ ਟਿਕ ਪਈ। ਮੈਂ ਜਦਾਂ ਵੀ ਹਜ਼ਰਤ ਫਿਜ਼ਾ ਦਾ ਜ਼ਿਕਰ ਕਰਾਂ, ਮੈਂ ਸ਼ਹੀਦਾਂ ਦੀ ਮਿੰਨਤ ਕਰਦਾ, ਉਮਤੀਆਂ ਨੂੰ ਨਾ ਯਾਦ ਰਵੇ ਖੈਰ ਏ, ਸੈਯਦ ਨਾ ਭੁੱਲੇ ਕਰੋ, ਜਦਣ ਵੀ ਸ਼ਾਮ ਯਾਦ ਆਵੇ ਸੈਯਦ ਸ਼ਾਮ ਵੱਲ ਮੂੰਹ ਕਰਕੇ ਫਿਜ਼ਾ ਦਾ ਸ਼ੁਕਰੀਆ ਅਦਾ ਕੀਤਾ ਕਰੋ, ਤੁਹਾਡੀਆਂ ਨਸਲਾਂ ਮਕਰੂਜ਼ ਹਨ। ਪਿਓ ਪੁੱਤਰ ਟੁਰ ਗਏ ਤੇ ਫਿਜ਼ਾ ਟਿਕ ਪਈ। ਬਾਬਾ ਜੀ ਹਫ਼ਤਾ ਨਹੀਂ ਜੀ, ਹਾ ਬੜੀ ਸੋਹਣੀ ਗੱਲ ਕੀਤੀ ਹੈ ਮੇਰੇ ਵੀਰਾ ਬਾਈ, ਕਿਆ ਬਾਤ ਹੈ, ਸ਼ਾਮ ਤਾਈਂ ਰਾਤ ਤਾਈਂ ਰੋਣ ਵਾਸਤੇ ਕਾਫੀ ਹੈ। ਬੈਠੇ ਆ ਦਿਨ ਉਹਨਾਂ ਦੀ ਤਹਿਕੀਕ ਹੈ ਬਾਈ, ਬੈਠੇ ਆ ਦਿਨ ਜਦੋਂ ਵਸਦੇ ਹਨ ਤਾਂ ਫਿਜ਼ਾ ਸਹੀਦਾਂ ਦੇ ਪਿੱਛੇ ਟੁਰਦੀ ਆਈ, ਵਾਹ ਬਾਈ ਵਾਹ, ਜਦੋਂ ਉਜੜੇ ਨੂੰ ਤਾਂ ਦਿਫਾ ਬਣ ਕੇ ਅੱਗੇ ਟੁਰਦੀ ਆਈ। ਸ਼ਾਬਾ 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 ਸ਼ਾਫਰੀਨ ਮਰਹਬਾ। ਅਜੀਬ ਔਰ ਅਜ਼ੀਮ ਰੂਹਾਨੀਅਤ ਹੈ ਜ਼ਿਕਰ ਪਾਕ ਵਿੱਚ, ਮੈਂ ਇੰਤਜ਼ਾਰ ਨਾ ਕਰਾਵਾਂ। ਬਜਾਨ ਮੀਆਂ ਜੀ ਖਲੂਸ ਆਈ ਤੁਹਾਡਾ, ਸੋਹਣੇ ਆਂਸੂ ਆ ਗਏ, ਹੁਸੈਨ ਦੀ ਅੰਮਾ ਯਕੀਨਨ ਤੁਹਾਡੇ ਤੇ ਰਾਜ਼ੀ ਹੋ ਸਕਦਾ, ਦੋ ਦਿਨ ਤੂੰ ਪਰਦੇ ਚ ਮਖਦੂਮੇ ਆਲਮੀਨ ਤੁਹਾਡੀ ਮਹਿਮਾਨ ਹੈ, ਖਾਲੀ ਵੱਲੀ ਸਹਿਣ ਤੋਂ ਇੱਥੇ ਰਾਜ਼ੀ ਹੋ ਕੇ ਇਨਸ਼ਾਅੱਲਾ ਵੈਸੀ ਜਲਦੀ ਮੁਕਾਵਾਂ। ਜੀਂਦਿਆਂ ਨਾਲ ਹਰ ਕੋਈ ਨਹੀਂ ਬਹਿੰਦਾ, ਕਬਰਾਂ ਨਾਲ ਵਫਾ ਕੋਈ ਨਹੀਂ ਕਰਿੰਦਾ। ਪਿਓ ਪੁੱਤਰ ਟੁਰ ਗਏ, ਮਲਕਾ ਜ਼ੰਜਬਾਰ ਟਿਕ ਪਈ। ਸਾਲ ਨਹੀਂ, ਮਹੀਨਾ ਨਹੀਂ, ਹਫ਼ਤਾ ਨਹੀਂ, 35 ਸਾਲ ਕਬਰੇ ਬੀਬੀ ਪੇ ਲੀਏ ਬੈਠੀ ਹੈ ਫਿਜ਼ਾ ਪਾਨੀ, ਕੋਈ ਰਾਹਗੀਰ ਗੁਜ਼ਰਤਾ ਹੈ ਪਿਲਾ, ਇਹ ਸਬੀਲ ਹਜ਼ਰਤ ਫਿਜ਼ਾ ਦੀ ਸੁਨਤ ਹੈ, ਕੋਈ ਰਾਹਗੀਰ ਗੁਜ਼ਰਤਾ ਹੈ ਪਿਲਾ ਦਿੱਤੀ ਹੈ ਤੇ ਵੱਤ ਮੁਕਾਣ ਦਿੰਦੀ ਆਈ, ਕਬਰ ਅਲ ਵੇਖ ਕੇ ਆਦੀ, ਕਿਤਨੇ ਪਿਆਰੇ ਥੇ ਤੇਰੇ ਆਉਣੋ ਮੁਹੰਮਦ ਬੀਬੀ, ਇਨਕੋ ਤੋ ਮੌਤ ਵੀ ਜੀਨੇ ਕੀ ਦੁਆ ਦੇਤੀ। ਸ਼ਾਬਾਸ਼ ਸ਼ਾਬਾਸ਼ ਆਫਰੀਨ ਮਰਹਬਾ, ਅਜਰੁਕੁਮ ਅਲਲਾਹ ਅਜਰੁਕੁਮ ਮਿਨ ਸੈਯਦਾ। ਪਹਿਲੀ ਸ਼ਬੇ ਜੁਮਾ ਸੈਯਦਾ ਦੀ ਮਜ਼ਾਰ, ਜਿਹੜੇ ਸ਼ਾਮ ਦੇ ਜ਼ਵਾਰ ਉਹ ਨਸੀਬ ਹੁੰਦੇ ਦੀਗਰ ਲੈ, ਇਸ ਤੋਂ ਬੜੀ ਮੇਰੇ ਕੋਲ ਦੁਆ ਹੀ ਕੋਈ ਨਹੀਂ। ਜਿਹੜਾ ਤੁਹਾਡੇ ਵੱਲ ਗਲਤ ਹੱਥ ਆਖ ਚਾਵੇ ਉਹ ਸ਼ਿਮਰ ਦੀ ਨਸਲ, ਲੱਥੇ ਬੁਰਗੇ ਨੂੰ ਰੋਵਣ ਆਈਆਂ ਮੇਰੀਆਂ ਧੀਆਂ ਭੈਣਾਂ, ਹਰ ਕਹਿ ਵਾਸਤੇ ਮੇਰੀ ਦੁਆ, ਰੋਵਣ ਵਾਲੀ ਅੱਖ ਮੌਤ ਵਾਸਤੇ ਉਤਨੇ ਤਾਈਂ ਬੰਦ ਨਾ ਹੋਵੇ, ਜਿਤਨੇ ਤਾਈਂ ਉਹ ਅੱਖ ਇੱਕ ਵਾਰੀ ਉਹ ਜਾ ਨਾ ਵੇਖੇ ਜਿੱਥੇ ਅਲੀ ਦੀ ਧੀ ਬਹਿ ਕੇ ਟੁੱਟਦੀ ਰਹੀ। ਅੱਲਾ ਰੋਣ ਵਾਲਿਆ ਤੈਨੂੰ ਇਤਨਾ ਰਿਸਕ ਦੇਵੇ, ਤੇਰੀਆਂ ਧੀਆਂ ਨਾਲ ਹੋਵੇ ਔਖਾ। ਆਫਰੀਨ ਬਾਈ, ਹੌਸਲਾ ਬੇਟਾ, ਹੌਸਲਾ ਮੇਰਾ ਬੱਚਾ, ਬੜੇ ਹੌਸਲੇ ਨਾਲ, ਹੌਸਲੇ ਨਾਲ ਅੱਲਾ ਤੁਹਾਨੂੰ ਲੈ ਜਾਵੇ ਸ਼ਾਮ, ਜਿਹੜੇ ਸ਼ਾਮ ਦੇ ਜ਼ਾਹਿਰ ਹੋ, ਹਰ ਸਾਲ ਸ਼ਾਮ ਇਹਨਾਂ ਸ਼ਾਮ ਦੀ ਥੱਕੀ ਦੇ ਦਰਵਾਜ਼ੇ ਤੇ ਸਜਦਾ ਕਰਕੇ ਮੈਂ ਸ਼ਰੀਫਾਂ ਦੀ ਬੇਟਾ ਹੰਝ ਪਿੰਦਾ। ਪੂਰੇ 13.5 ਕਿਲੋਮੀਟਰ ਦਮਿਸ਼ਕ ਦੇ ਬਾਹਰੇ ਅਲੀ ਦੀ ਧੀ ਦੀ ਵੱਖਰੀ ਜਾਗੀਰ ਜਿਹਦਾ ਨਾਮ ਹੈ ਜ਼ੈਨਬੀਆ, ਉੱਥੋਂ ਪੂਰਾ 9 ਮੀਲ ਪੁਰਾਣੇ ਬਣਦਾ ਸ਼ਾਮ। ਪਹਿਲੀ ਜੁਮੇਰਾਤ ਪੇਸ਼ੀ ਅਲੇ ਕਬਰ ਤੇ ਹੱਥ ਰੱਖ ਕੇ ਆਖੇ, ਸਲੀ ਦੀ ਧੀ ਇਜਾਜ਼ਤ ਹੈ ਮੈਂ ਦਮਿਸ਼ਕ ਵੰਜਣਾ। ਅੰਮਾ ਸਫ਼ਰ ਹੀ ਲੰਬਾ ਹੈ, ਨਾਲੇ ਦਮਿਸ਼ਕ ਤੁਹਾਡਾ ਵੇਖਿਓ ਏ, ਪਰਦੇਦਾਰ ਆਵੇਨ ਔਰਤਾਂ ਮਸਤੂਰਾਂ ਆਵੇਨ ਉਹ ਹਯਾ ਨਹੀਂ ਕਰਦੇ। ਅੰਮਾ ਇਕੱਲੀ ਕਿਉਂ ਵਹਿੰਦੀ ਏ, ਜਿਹੜੇ ਧੀਆਂ ਵਾਲੇ ਬੈਠੇ ਹੋ ਸਿਰ ਚਿੱਕਾ ਕਰਕੇ ਆਦੀ, ਧੀਆਂ ਦੂਰ ਹੋਵੇ ਫੇਕ ਕੇ ਭੁਲਾ ਛੁੜੇਂਦੇ ਨਹੀਂ। ਅੰਮਾ ਵੱਧ ਇਸ ਸ਼ਹਿਰ ਤੇਰੇ ਵਿਰਾਹ ਦੀ ਜ਼ਖਮੀ ਧੀ ਦੀ ਕਬਰ ਏ,
ਜ਼ਖਮੀ ਕੰਨਾਂ ਵਾਲੀ ਦੀ ਕਬਰ ਤੇ ਮੰਨ ਕੇ ਪਤਾ ਕਰੇ ਨੀ ਆ ਇਕੱਲੀ ਦੀ ਨਿਭਦੀ ਕਿਵੇਂ ਪਈ ਏ। ਆਲੀ ਆ ਕੇ ਮੰਨ ਮੇਰੇ ਵੀ ਸਲਾਮ ਆ ਕੇ ਹਰ ਬੰਦਾ ਰੋ ਰਿਹਾ, ਰੋਜ਼ ਐਸਾ ਮਾਹੌਲ ਮਜਲਿਸ ਦਾ ਹੁੰਦਾ ਨੀ ਜਦੋਂ ਹਰ ਬੰਦਾ ਇਬਾਦਤ ਚ ਹੋਵੇ। ਜ਼ਰਾ ਕੋਸ਼ਿਸ਼ ਕਰਨਾ, ਔਖੀ ਤੋਂ ਔਖੀ ਦੁਆ ਜੇ ਨਹੀਂ ਲੈਣਾ ਮੈਂ 70 ਦੇ ਨਤੀਜੇ ਤੇ ਜਾਊਂਗਾ, ਟੁਰ ਪਈ ਜ਼ਈਫਾ ਪੂਰਾ ਦਿਨ ਬਾਕੀ ਸਫ਼ਰ ਚ, ਰਾਤ ਦਾ ਪਤਾ ਨੀ ਕਿਤਨਾ ਹਿੱਸਾ ਸਫ਼ਰ ਚ, ਕਿਹੜਾ ਵੇਲਾ ਰਾਤ ਦਾ ਹੀ ਸਖ਼ਤ ਅੰਧੇਰਾ ਹੀ। ਮਲਕਾ ਜ਼ੰਜਬਾਰ ਅਲੀ ਦੀ ਧੀ ਦੀ ਦੁੱਖਾਂ ਦੀ ਅੰਮਾ ਤੇ ਗਰੀਬੀ ਦਾ ਬੁਰਕਾ, ਸ਼ਾਮ ਦੇ ਕਬਰਿਸਤਾਨ ਦੇ ਦਰਵਾਜ਼ੇ ਤੇ ਇੱਕ ਪਾਰੇ ਵਾਲਾ ਸਿਪਾਹੀ ਡਿੱਠਾ ਜਿਹੜਾ ਢੱਲੀ ਰਾਤ ਲੈ ਰੋਂਦਾ ਖਲੋਤਾ। ਸਿਪਾਹੀ ਨੂੰ ਬਾਈ ਜਾਨ ਰੋਂਦਾ ਵੇਖ ਕੇ ਆਪਣੇ ਆਪ ਨੂੰ ਆਦੀ ਹਯਾ ਲੈ ਰੋਂਦੇ ਨੇ, ਵਾਹ ਭਾਈ ਵਾਹ, ਮੈਂ ਪਹਿਲਾ ਸ਼ਾਮੀ ਮਰਦ ਰੋਂਦਾ ਡਿੱਠਾ ਹਯਾ ਵਾਲੇ। ਇਹਦੇ ਕੋਲੋਂ ਪੁੱਛਾਂ ਯਕੀਨਨ ਮੇਰੀ ਰਹਿਨੁਮਾਈ ਕਰੇ ਸੀ ਸ਼ਹੀਦਾਂ ਦੀ ਦਾਈ। ਕਬਰਿਸਤਾਨ ਦਾ ਦਰਵਾਜ਼ਾ ਹੌਲੇ ਹੌਲੇ ਆਖਿਆ, ਪੁੱਤਰ ਸਿਪਾਹੀ ਰੋਂਦੀਆਂ ਅੱਖਾਂ ਚੋਂ ਅੰਜੂ ਸਾਫ਼ ਕਰਕੇ ਆਖਿਆ, ਜੀ ਅੰਮਾ। ਲਫ਼ਜ਼ ਅੰਮਾ ਕੰਨਾਂ ਤੇ ਆਇਆ, ਦੀ ਯਕੀਨਨ ਕੋਈ ਹਯਾ ਵਾਲਾ। ਇਹਦਾ ਰੋਵਣ ਦੱਸਿੰਦਾ ਹੈ ਗਰੀਬਾਂ ਦੇ ਦੁੱਖਾਂ ਨੂੰ ਖਲਾ ਰੋਂਦਾ ਹੈ। ਬੀਬੀ ਆਦੀ ਤੇਰਾ ਰੋਵਣ ਦੱਸਦਾ ਹੈ ਤੇਰੀ ਇਬਾਦਤ ਹੈ, ਇਬਾਦਤ ਕਰੇਂਦਾ ਰਵੇ। ਇੱਕ ਮਿਹਰਬਾਨੀ ਕਰ, ਇੱਕ ਸਵਾਲ ਦਾ ਜਵਾਬ ਦੇ। ਸਵਾਲ ਹੀ ਸਮਝ ਗਏ ਹੋਏ ਤਾਂ ਤੁਹਾਡੇ ਰੋਣ ਵਾਸਤੇ ਕਾਫ਼ੀ, ਇੱਕ ਸਵਾਲ ਦਾ ਜਵਾਬ ਦੇ। ਅੰਮਾ ਹੁਕਮ ਸਿਰ ਝੀਕਾ ਕਰਕੇ ਪਿਆ ਦਿਨ, ਕੁਝ ਅਰਸਾ ਪਹਿਲੇ ਇਸ ਕਬਰਿਸਤਾਨ ਵਿੱਚ ਜ਼ੰਜੀਰਾਂ ਦੇ ਪਲਗ ਤੇ ਰੱਸੀਆਂ ਦੇ ਕਫਨ ਵਿੱਚ ਹੁਸੈਨ ਦਾ ਪੁੱਤਰ ਇੱਕ ਭੈਣ ਦਫਨਾ ਗਿਆ। ਵਾਹ ਭਾਈ ਵਾਹ, ਵਾਹ ਭਾਈ ਵਾਹ, ਵਾਹ ਭਾਈ ਵਾਹ, ਆਫਰੀਨ ਹੈ ਭਾਈ, ਆਫਰੀਨ ਹੈ ਭਾਈ, ਮਰਹਬਾ ਜਰਕੁਮ ਅੱਲਾ। ਇੰਜ ਬਣਦੀਆਂ ਮਜਲਸਾਂ ਕਰਬਲਾ ਜੀ, ਜਿਤਨੀ ਜ਼ੰਜੀਰਾਂ ਦੀ ਚਾਰ ਪਾਈ ਆਈ, ਸ਼ਾਬਾਸ਼ ਆਫਰੀਨ। ਰੱਸੀਆਂ ਦਾ ਕਫਨ ਆਈ, ਜ਼ਖਮੀ ਚਾਵਣ ਵਾਲਾ ਆਈ, ਜ਼ਖਮੀ ਬਲਕਿ ਇੰਜ ਆਖਾਂ ਕੈਦੀ ਚਾਵਣ ਵਾਲਾ ਤੇ ਕੈਦੀ ਜਨਾਜ਼ਾ ਹਾ। ਦੱਸ ਸਕਦੇ ਹੋ ਹੁਸੈਨ ਦੀ ਧੀ ਦੀ ਕਬਰ ਕਿੱਥੇ? ਤੁਸੀਂ ਹਾਏ ਕੀਤੀ, ਕੁਝ ਬੰਦੇ ਰੁਨੇ ਕਿ ਨਾ ਮਾਤਮ ਕੀਤਾ, ਸਿਪਾਹੀ ਦੀਵਾਰ ਨਾਲ ਜ਼ਮੀਨ ਤੇ ਬਹਿ ਕੇ ਆਦੇ ਅੰਮਾ ਕਬਰਿਸਤਾਨ ਚ ਲੱਗੀ ਵੰਜ। ਚਿੱਕੀ ਜਾਓ ਸੀ ਕੱਲੀ ਕਬਰ ਸੀ ਤੇ ਵੱਡੀ ਨਿਸ਼ਾਨੀ ਹੈ ਪੂਰੇ ਕਬਰਿਸਤਾਨ ਦੀ, ਹਰ ਕਬਰ ਤੇ ਚਰਾਗ ਜਲਦਾ ਸੀ। ਜਿਹੜੀ ਕਬਰ ਤੇ ਚਰਾਗ ਨਾ ਹੋਵੇ ਸਮਝ ਵੰਜੇ ਹੀ ਉਹ ਹੁਸੈਨ ਦੀ ਬੇਵਾਰਿਸ ਦੀ। ਹੌਸਲਾ ਬੇਟਾ, ਇਹਦੇ ਬਾਈ ਜਾਨ ਹੱਥ ਹੱਥ ਬੇਟਾ, ਹੌਸਲੇ ਨਾਲ ਮਾਤਮ ਕਰੇ ਜਵਾਨੀ ਮਾਣੇ। ਆ ਜਾਂਦਾ ਹੈ ਮੇਰਾ ਲਾਲ ਨਸੀਬੋ ਮੈਂ ਬੜੇ ਹੌਸਲੇ ਨਾਲ, ਕੋਈ ਨਹੀਂ ਆਉਂਦਾ ਹੁਸੈਨ ਦੀ ਧੀ ਦੀ ਕਬਰ ਤੇ। ਉੱਠਦੀ ਬਾਂਦੀ ਜਾਈ ਫੌਣ, ਸ਼ਨਾਖਤ ਔਖੀ ਕੋਈ ਨਾ, ਜਿੱਗੀ ਜਾ ਕੱਲੀ ਕਬਰ ਸਖ਼ਤ ਅੰਧੇਰਾ। ਕਬਰ ਤੇ ਆ ਬੈਠੀ ਮਲਕਾ ਜ਼ੰਜਬਾਰ, ਮੇਰਾ ਸਲਾਮ, ਮੇਰਾ ਹੀ ਸਲਾਮ, ਦਾਦੀ ਤੂੰ ਕਿਉਂ ਸ਼ਾਮ ਆਈ ਹੈ? ਮਾਸੂਮਾ ਮੈਂ ਕੱਲੀ ਨਹੀਂ, ਤੁਹਾਡੀ ਫੁੱਫੀ ਨਾਲ ਆਈ, ਸ਼ਾਮ ਦੇ ਬਾਹਰੋਂ ਤੇਰੀ ਫੁੱਫੀ ਦੇ ਸਾਹ ਮੁੱਕ ਗਏ। ਹੁਣ ਤੂੰ ਇਕੱਲੀ ਨਹੀਂ, ਸਿਰਫ ਹੁਸੈਨ ਦੀ ਧੀ ਤੂੰ ਸ਼ਾਮ ਜਨੇ, ਅਲੀ ਦੀ ਧੀ ਵੀ ਆ ਕੇ ਟਿਕ ਪਈ। ਵਾਹ ਬਈ ਵਾਹ, ਫੁੱਫੀ ਪਿਆ ਦੀ ਇੱਥੋਂ ਇਕੱਲੀ ਨੇ, ਰੋਜ਼ ਆ ਨਾ ਸਕਦੀ, ਹਰ ਜੁਮੇ ਦੀ ਰਾਤ ਤੇਰੀ ਕਬਰ ਤੇ ਚਰਾਗ ਜਲੇ ਸਾ। ਮੇਰੇ ਦਾਦਾ ਉਸਤਾਦ ਮੁਅੱਰਖ ਆਲੇ ਮੁਹੰਮਦ ਕਬਰ ਤੇ ਰਹਿਮਤ ਹੋਵੇ, ਬਾਬਾ ਨਾਸਰ ਹੁਸੈਨ ਸ਼ਾਹ ਇੱਥੇ ਲਾਭਦਾ ਦਿੰਦੇ ਹਨ, 35 ਸਾਲ 9 ਮੀਲਾਂ 'ਚ ਇਤਨਾ ਟੁਰੀ ਜੋ ਰਾਹ ਬਣ ਗਿਆ। ਵਾਹ ਬਈ ਵਾਹ, ਵਾਹ ਬਈ ਵਾਹ, ਆਫਰੀਨ ਮਰਹਬਾ, ਅੱਜ ਰੁਕਮ ਅੱਲਾ, ਅੱਜ ਰੁਕਮ ਮੇਰਾ ਸੈਦ, ਅੱਜ ਰੁਕਮ ਮੇਰਾ ਹੁਸੈਨ, ਰਾਹ ਵਹਿੰਦਾ ਕੋਈ ਨਾ, 35 ਸਾਲ ਇਤਨਾ ਟੁਰੀ ਜੋ ਦੂੰ ਕਬਰਾਂ ਦੀ ਯਾਦ ਵਿੱਚ, ਅੱਜ ਤਾਈਂ ਬਲਕਿ ਕਿਆਮਤ ਤਾਈਂ ਜ਼ਵਾਰਾਂ ਵਾਸਤੇ ਰਾਹ ਬਣ ਗਿਆ। ਜੀਓ ਪਏ ਯਾਰ, ਤੁਹਾਡੀਆਂ ਜਵਾਨੀਆਂ ਸਲਾਮਤ ਹੋਣ। ਇੱਕ ਸ਼ਬੇ ਜੁਮਾ ਰਾਤ ਗੁਜ਼ਾਰ ਕੇ ਬਾਈ ਜਾਨ ਉੱਠਦੀ ਪਈ ਆਈ, ਕਬਰ ਵਾਲੀ ਇਹੋ ਜਿਹਾ ਸਵਾਲ ਹੈ। ਲਫ਼ਜ਼ ਮੇਰਾ ਨਹੀਂ ਜਿਹੜਾ ਮੈਂ ਪਿਆ ਪੜ੍ਹਦਾ, ਮੈਂ ਹਮੇਸ਼ਾ ਬਜ਼ੁਰਗਾਂ ਦੀ ਦੁਆ ਲੈਣ ਵਾਸਤੇ, ਕਬਰਾਂ ਦੀ ਦੁਆ ਲੈਣ ਵਾਸਤੇ ਨਾ ਚਾਹੁੰਦਾ। ਲਫ਼ਜ਼ ਮੌਲਵੀ ਗੁਲਾਮ ਬਾਸ ਨੋਥਕੀ ਮਰਹੂਮ ਹਾਜੀ ਨਾਸਰ ਦੇ ਵਾਲਿਦ, ਉਹ ਪਏ ਪੜ੍ਹਦੇ ਹਨ, ਰਾਤ ਢੱਲੀ ਹੋਈ ਆਈ, ਫਿਜ਼ਾ ਕਬਰ ਛੁੜੇਂਦੀ ਪਈ ਆਈ, ਹੁਸੈਨ ਦੀ ਧੀ ਐਸਾ ਸਵਾਲ ਕੀਤਾ ਜੋ ਫਿਜ਼ਾ ਜਾਣ ਪਈ ਕਬਰ ਚ ਪਈ ਆਦੀ ਹੈ ਦਾਦੀ, ਕਦਾਂ ਕੋਈ ਮਦੀਨੇ ਚੋਂ ਆਈ। ਅੱਲਾਮਾਨ ਅੱਲਾਮਾਨ ਅੱਲਾਮਾਨ, ਆਫਰੀਨ ਮਰਹਬਾ, ਆਫਰੀਨ ਮਰਹਬਾ, ਅੱਜ ਰੁਕਮ ਅੱਲਾ, ਅੱਜ ਰੁਕਮ ਮੇਰਾ ਸੈਦ, ਅੱਜ ਰੁਕਮ ਮੇਰਾ ਹੁਸੈਨ, ਕਦਾਂ ਕੋਈ ਮਦੀਨੇ ਚੋਂ ਆਈ। ਫਰਮਾਇਆ ਚੀਕੀਆਂ ਕਿਉਂ ਕਰੇਂਦੀ ਹੈ? ਕੋਈ ਆਉਂਦਾ ਪਹਿਲੇ ਤੇਰੇ ਕੋਲ ਨਾ ਆਉਂਦਾ? ਆਦੀ ਹਾਸ਼ਾਲਾ, ਮੇਰਾ ਤਾਂ ਹੁਣ ਸ਼ਾਮ ਕੋਈ ਨਾ ਆਵੇ, ਜੇ ਮਦੀਨੇ ਦਾ ਕੋਈ ਬੰਦਾ ਫੁੱਫੀ ਦੀ ਕਬਰ ਦੀ ਜ਼ਵਾਰੀ ਤੇ ਆਵੇ, ਮੈਨੂੰ ਪੁੱਛ ਕੇ ਦੱਸੇ ਭਲਾ ਮੇਰੇ ਸਜਾਦ ਦੀ ਰਾਤ ਰੁਕੀ ਹੈ ਜਾਂ ਕੋਈ ਨਾ, ਭਲਾ ਬਾਕਿਰ ਦੀ ਮਾਸ ਲੱਥੀ। ਸ਼ਾਬਾ ਸ਼ਾਬਾ ਸ਼ਾਬਾ, ਮਰਹਬਾ ਜਰਕੁਮ ਅੱਲਾ, ਜਾਈਆਂ ਦੇ ਕਾਜੂ ਨੇ, ਕਦਾਂ ਕੋਈ ਮਦੀਨੇ ਚੋਂ ਆਵੇ ਤਾਂ ਮੈਨੂੰ ਪੁੱਛ ਕੇ ਦੱਸੇ ਭਲਾ ਸਜਾਦ ਦਾ ਖੂਨ ਰੁਕਾ ਜਾਂ ਕੋਈ ਨਾ, ਬਾਕਿਰ ਦੀ ਮਸ ਲੱਥੀ। ਰਾਜ਼ੀ ਹੋ ਭਾਈ ਜਾਨੀ, ਥਾਈ ਸਲਾਮ ਕਰ ਦਿੰਦਾ ਕਾਫੀ ਆਈ, ਹਰ ਬੰਦੇ ਮਾਤਮ ਕਰ। ਇੱਕ ਵੈਣ ਮੈਂ ਕਰਨਾ ਚਾਹੁੰਦਾ ਮਾਤਮੀਆਂ ਦੇ ਹਿੱਸੇ ਦਾ, ਆਪਣੇ ਜਾਏ ਪਿਦਰ ਆਪਣੇ ਬਜ਼ੁਰਗਾਂ ਦੇ ਹਵਾਲੇ ਮਿੰਬਰ ਕਰੇ ਨਾ ਆਖਰੀ ਕਾਈ, ਜਲਦੀ ਨਹੀਂ ਭਾਈ ਜਾਨ, ਮੈਂ ਫਿਰ ਚਾਹਦਾ ਪਿਆ ਦੀ ਦਾਦੀ ਕਦੀ ਕੋਈ ਮਦੀਨੇ ਚੋਂ ਆਵੇ। ਬਹਿਣ ਜੋ ਆਈ
مینوں پوچھ کے دسے میرے بیمار برادی اکھیں دا خون رکے یا کوئی نہ، میرے باقر دی مسلت تھی یا کوئی نہ، پنجی محرم 95 ہجری ڈھلی پیشی 35 سال گزر گئے، ادھا مضمون میں چھوڑے صدقے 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 وقت نہ میں آکے میں ادھا مضمون چھوڑے، چلو بھائی حکم دیتا نا ہن میں 2-4 سطر پڑھ دا، بابا جی 2 منٹ سے عادت زیادہ اضافی 2 منٹ میرے بزرگوں میں نہ اتنا بہمنا چاہتا ہوں، بھائی سوال تھے فضا باندھی آئی قبر تھے دادی پوتری بنے دیا ہم دکھ قبر علی سوال جڑا ایک بھائی پہ آتے سوال کریں دیا دادی دس میرے بابے نو کہیں دفنایا یا کوئی نہ، دوجہ سوال کریں دیا میرا اصغر بہن چھوٹا ہی ہے دادی کربلا جو گئی ہیں دس قبر بابے دے نیڑے یا دورے، واہ بھائی واہ واہ بھائی واہ آفرین مرحبا اجرکم اللہ اجرکم من السیدہ کدا پوچھ دی آئی میری دھپاں تے بان علی ماں نو کہیں چھاں تے بہایا یا کوئی نہ، واہ بھائی واہ واہ بھائی واہ ان حق آئی تھوڑا بھلا ہوئے جی راضی رہنا بھائی جان، اتنا لمبا موضوع پڑھن دا وقت ہی نہیں، ڈلی پیشی 5 محرم قبر تے ہاتھ میں ویکس ہو آدھی بیٹھی ہے لفظ سمجھے تواڈے تواڈے معیار دا لفظ ہے جیڑا میں بھائی جان حوالے پہ قبر تے ہاتھ رکھ کے پیا دی علی دی تھی میں پتہ لگ گیا اج میری نوکری مک گئی، بھلا ہوئے تیرا یار جیڑا اشارہ سمجھ کے آئی کی تھی اج میری نوکری مک گئی میرے تھوڑے سا باقی ہیں میں مر ونجا نا کوئی چا دفنے سی راہ جو پیا لگدا قبر تا کوئی چا بنے سی معاشر تائی سیدان نو لوگ گلے دے سن ماں تا سدین دے ان جنازہ کہیں نہ چایا، ہاں جی ہے ارادہ ہلکے دے مات میں میں 70 منٹ دے قریب آ جاواں سیدہ نو لوگ شکوا کرے سر ماں سدین دے رہے جنازے تے کوئی نہ آیا، آلی آدم توں کوئی بے وارث ہے مدینے آج صرف 7 تمار تیرے 2 امام وارث موجود ہیں، اس نو آدھے نے وفا جی سمجھ ونجو تا بیٹا اس نو آدھے نے وفا آخری ساوائے لینے سا کیا مدد کر کم دویا ہاتھ مدینے ان ودھا کے مزار تے بیٹھی آ دیو میرے اوکھے موڑاں دا سنگتی، رسیاں تے زنداناں دی بھائیوال دا آخری سلام، امام زین العابدین دی بھائی جان کیڑی حالت زہر ملی ہوئی سجے کروٹ کھبے کروٹ جدا کے نے آخری سلام، امام رو کے آکے کیوں رون دیئے توں کوئی بے وارث ہے، باقر العلوم آدم بابا گلہ کہیں دے نال پر کریں دے امام آدم شام دے بارو سار فضاتے گئیے بدلی موت دی چھائے میری پاک دا وارث جلدی ونج متا دل اوندہ گھبرائے، بابا تواڈے آخری سا غسل کفن امام رو کے آدن مینو غسل کفن دے وے بعد دے وچ پہلے فضا نو ونج دفنائے کیوں نہیں بھول دے وقت شریفہ نو ساڈے پالن والی ماں اے، بھلا انہیں بھائی بھلا انہیں بھائی دیاں علی دیاں راضی انہیں بھائی حق بندا ای دی گرے لے جویں ادا کیتا نے، باقر جلدی شام وان اے جاؤ زے امامت امامت دا معجزہ بڑے تھوڑے وقت جی باقر شام پہنچے وہ حالت انج قبر تے متھا کہیں کہیں یہ لے آ دیئے میں صدیا ہے اجا آیا کوئی نہیں انشاءاللہ خیر ہووے، بھائی پیچھے نہ ویکھے نیاز حسین ویرن میں نہ ویکھے نتیجہ پیا پڑھنا باقر آکھے دادی میرا سلام قبر تو متھا چا میں کدی نہیں پڑھیا بھول گئی سنجاتن اس تے آکھیا رات رک گئی اس وسط دائی ڈٹھا ہے اس اجڑ دائی ڈٹھا ہے نہ ہی کدی آکھے فضا دی وفا دی خلاف ہے جو فضا گلہ دے کے آکھے تیرے باپ بے دائی سمجھے ہے تے نہیں آیا نہیں ایک واری کیتی اس باگ کر دی زیارت وات ڈٹھی سے آلیا دی قبر ہاتھ دے سہارے نال غور نال ویک ویک کے قبر چمکیا دی علی دی تھی روز قبر چا دیئے جو میں اکبر دی مکمل جوانی ویکھن دا بڑا شوق آئی میری حسرت رہ گئی ماس لتھی تے برچھی کھا گئی آلیہ قبر چھوڑ باہرا باکر آیا کھلئی یہ لگ دے تیرا اکبر مکمل ہو کے والایا شاباش، بھلا ہوئے تواڈا یار بھلا ہوئے تواڈا جنہ اللہ سمجھا نا دا بھلا ہوئے میں بسم اللہ کرا باکر توں تائیں تے بابا ہو نہیں سکدا میں آنکھاں میرے ساہ پہ مگدن تے میرا اوکھے موڑاں دا سنگتی نہ آوے داس بابے نو خیر ہی سوال مکہ باکر زمین تے بے کیا دن خیر کوئی نہیں زہر مل گئی میرے بابے دے آخری ساہ میریاں بہناں دے وین بلاند
ਇਸ ਅੰਦਾਜ਼ ਨਾਲ ਕੰਬਦੇ ਹੱਥ ਬਾਕਰ ਲਲੂਮ ਦੇ ਕਦਮਾਂ ਤੇ, ਬਾਕਰ ਲੰਬੀ ਨਹੀਂ ਇੱਕ ਦਿਨ ਜ਼ਿੰਦਗੀ ਦਾ ਵਧਾ, ਦਾਦੀ ਇੱਕ ਦਿਨ ਦੀ ਜ਼ਿੰਦਗੀ ਕਿਹ ਕਰੇ ਸੀ, ਬੜਾ ਰੁਨੇ ਹੋ, ਕੋਈ ਸ਼ਿਕਵਾ ਨਹੀਂ, ਇਹਦੇ ਬਾਅਦ ਬੰਦਾ ਚੁੱਪ ਵੀ ਰਹਿ ਜਾਂਦੇ ਨਾ, ਥੱਕ ਹੀ ਸਕਦਾ ਇਨਸਾਨ, ਜਿਨ ਸਮਝ ਆਵੇ ਉਸ ਤੇ ਹਾਜ ਕਰਨਾ ਭਾਈ ਜਾਨ ਵਾਜੇ ਪੇ, ਦਾਦੀ ਇੱਕ ਦਿਨ ਦੀ ਜ਼ਿੰਦਗੀ ਕਿਹ ਕਰੇ ਸੀ, ਰੋ ਰੋ ਕੇ ਬੈਠੀ ਆਦੀ ਮੇਰਾ ਦਿਲ ਹੈ, ਮੈਂ ਜਿਹਦੇ ਨਾਲ ਸ਼ਾਮ ਤਾਈਂ ਢੇਰ ਜਨਾਜ਼ੇ ਚਵਾਏ ਉਹਦਾ ਜਨਾਜ਼ਾ ਚਵਾਵਾਂ, ਵਾਹ ਬਈ ਵਾਹ, ਮੈਂ ਸੰਗਤ ਤੋੜ ਨਿਭਾਵਾਂ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ, ਤੁਹਾਡੇ ਸਮਝਣ ਦੀ ਕਿਆ ਬਾਤ ਹੈ, ਬਾਕਰਾ ਦੇ ਅੱਲਾ ਦੀ ਮਰਜ਼ੀ, ਇੰਨੇ ਥਾਈ ਟੁਰਨੀ ਕਾਰੀ ਵਸੀਅਤ, ਲਫ਼ਜ਼ ਦੇ ਵਫਾ ਸਮਝਣਾ ਭਾਈ ਜਾਨ, ਵਫਾ ਸਮਝਣਾ ਅਲਾਮਾ ਸਾਹਿਬ, ਵਫਾ ਸਮਝਣਾ, ਫਿਜ਼ਾ ਨੂੰ ਆਖਿਆ ਵਸੀਅਤ, ਫਿਜ਼ਾ ਅੱਖਾਂ ਖੋਲੀਆਂ, ਬਾਕਰ ਹੱਥ ਵਿੱਚ ਕੁਝ ਸਮਾਨ ਚਾਹੀਦੇ ਹਨ, ਬਾਕਰ ਲਾਲ ਵਸੀਅਤ ਬਾਅਦ ਵਿੱਚ ਪਹਿਲੇ ਦੱਸੋ, ਜਿਹਨਾਂ ਨੂੰ 15 ਰਜਬ ਯਾਦ ਹੈ, ਅੱਜ 3 ਦਿਹਾੜਾ ਤੁਹਾਡੇ ਹੱਥਾਂ 'ਚ ਕਿਵੇਂ, ਬਾਕਰ ਆਦਿਨ ਦਾਦੀ ਅੱਜ ਮੈਂ ਫਰਦਾ ਹਮ, ਅੱਜ ਵਤਨ ਤੋਂ ਤੁਰਿਆ ਤੇਰੇ ਵਾਸਤੇ ਨਵਾਂ ਕਫਨ ਲੈ ਆਇਆ, ਜਿਹਨਾਂ ਨੂੰ ਮੇਰਾ ਮਸਾਹਿਬ ਦਾ ਪਹਿਲਾ ਲਫ਼ਜ਼ ਯਾਦ ਹੈ, ਲਫ਼ਜ਼ ਕਫਨ ਆਇਆ ਤੜਪਣ ਲੱਗ ਗਈ, ਆਦੀ ਹਿੱਕਾ ਵਸੀਅਤ ਹੈ, ਮੈਂ ਨਵਾਂ ਕਫਨ ਨਾ ਪਵਾਵੇ, ਮੈਂ ਜਿਹਦੀ ਕਬਰ ਤੇ ਬੈਠੀ ਆ ਉਹ ਤੇਰੇ ਬਾਬੇ ਦੀ ਜ਼ਖਮੀ ਤੇ ਪੁਰਾਣੀ ਆਬਾਦ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਕਫਨ ਪਾਈ ਪਈ ਈਓ ਅਬਾ ਕਫਨ ਬਣਾਵੇ, ਮੈਂ ਰਾਜ਼ੀ ਆ, ਵਸੀਅਤ ਕੀਤੀ ਤੇ ਸਾਹ ਮੁੱਕ ਗਏ, ਉਮਤੀਆਨਾ ਸੈਯਦ ਦੀ ਮੌਜੂਦਗੀ ਚ ਹਮੇਸ਼ਾ ਹੀ ਇੰਜ ਪੜਦਾ, ਰਿਵਾਇਤ ਸਮਝਾਉਣ ਵਾਸਤੇ ਅਦਬ ਦਾ ਸਹਾਰਾ ਪਿਆ ਲੈਂਦਾ, ਜੰਨਤ ਦੀਆਂ ਹੂਰਾਂ ਦੋ ਜਹਾਨਾਂ ਦੀ ਸਹਿਣ ਦੀ ਦਾਈ ਦੇ ਗੁਸਲ ਵਾਸਤੇ ਜੰਨਤ ਚੋਂ ਪਰਦਾ ਲੈ ਆਈਆਂ, ਜੰਨਤੀ ਕਫਨ ਆਇਆ ਹੂਰਾਂ ਗੁਸਲ ਦਿੱਤਾ, ਕਫਨ ਪਵੀ ਗਿਆ ਇਕੱਲੇ ਬਾਕਰ, ਜਨਾਜ਼ਾ ਚਾ ਕੇ ਜਨਾਜ਼ਾ ਰਾਹ ਤੇ ਰੱਖ ਕੇ ਤੇ ਰਾਹ ਇੰਜ ਬੈਠੇ ਵੇ ਦਿਨ ਜਿਵੇਂ ਕਹੇ ਆਵਣਾ, ਲਫ਼ਜ਼ ਆਖਾਂ ਬਾਈ ਜਾਨ ਤੁਹਾਡੇ ਮਿਜ਼ਾਜ ਦਾ, ਕਹੇ ਕਹੇ ਲਿਆ ਦਿਨ, ਜਲਦੀ ਆਓ ਅੱਜ ਮੇਰੇ ਬੂਹੇ ਤੇ ਦੋ ਜਨਾਜ਼ੇ, ਭਲਾ ਉਹਨੇ ਜਲਦੀ ਪਦ ਮੁਕਾਓ, ਤੁਹਾਡਾ ਸਫ਼ਰ ਥੋੜਾ ਹੈ ਤੇ ਮੈਂ ਮਦੀਨੇ ਵੱਲ ਜਨਾਜ਼ਾ ਚਾਵਣਾ, ਸ਼ਾਬਾਸ਼ ਸ਼ਾਬਾਸ਼ ਤੁਹਾਡਾ ਭਲਾ ਹੋਵੇ। ਕੁਝ ਦੇਰ ਬਾਅਦ 4 ਹਜ਼ਰਤ ਫਿਜ਼ਾ ਦੇ ਪੁੱਤਰ 400 ਸਿਪਾਹੀ ਨਾਲ ਵਤਨ ਦੇ ਸੁਣਿਆ ਨੇ, ਜੋ ਸਾਡੀ ਮਾਂ ਸ਼ਾਮ ਰਾਂਦੀ ਹੈ, ਬਿਰਾਵਾਂ ਮਸ਼ਵਰਾ ਕੀਤਾ, ਮਾਂ ਮਨਾ ਕੀਤਾ ਹੀ ਮਦੀਨੇ ਨਹੀਂ ਆਉਣਾ, ਸ਼ਾਮ ਕਿਉਂ ਟੁਰ ਗਈ, ਆਓ ਪਤਾ ਤਾਂ ਕਰੀਏ, ਰਾਹ ਤੇ ਸੁਣਿਆ ਨੇ ਮਦੀਨਾ ਲੁੱਟਿਆ ਗਿਆ ਹੈ, ਸ਼ਾਮ ਅਲੀ ਦੀ ਧੀ ਦੀ ਕਬਰ ਹੈ, ਕਬਰ ਤੇ ਸਾਡੀ ਮਾਂ ਨੌਕਰੀ ਕਰਦੀ ਹੈ, ਕਰੀਬ ਆ ਕੇ ਡਿੱਠਾ ਨੇ ਜਨਾਜ਼ੇ ਕੋਲ, ਇੱਕ ਜਵਾਨ ਰੋਂਦਾ, ਫਿਜ਼ਾ ਦਾ ਵੱਡਾ ਪੁੱਤਰ ਦਾਊਦ, ਛੋਟੇ ਬਿਰਾ ਯਾਹੀਆ ਦਾ ਹੱਥ ਨਾਪ ਕੇ, ਦੇ ਮਾਂ ਦੀ ਵਸੀਅਤ ਯਾਦ ਆਈ, ਮਦੀਨੇ ਚੋਂ ਟੋਰਨ ਲੱਗਿਆ, ਮਾਂ ਹੁਕਮ ਦਿੱਤਾ ਈ ਜੰਗਲ ਚ ਇਕੱਲਾ ਜਨਾਜ਼ਾ ਵੇਖੋ ਤਾਂ ਛੋੜ ਨਾ ਮੰਨਿਆ, ਕੰਡ ਨਾ ਕਰਿਆ, ਨਹੀਂ ਤਾਂ ਬਾਕੀ ਜ਼ਿੰਦਗੀ ਹੱਥ ਮਲੇ ਸੋ, ਆਦੇ ਹਾਂ ਯਾਦ ਫੌਰਨ ਮੈਨੂੰ ਵੀ ਆਈ ਹੈ, ਫਿਜ਼ਾ ਦੇ ਪੁੱਤਰ ਲੱਥੇ, 400 ਨੌਕਰ ਲੱਥੇ, ਇਹਨੂੰ ਆਦੇ ਨੇ ਭਾਈ ਜਾਨ ਵਫਾ, ਸੱਕੀ ਮਾਂ ਦੇ ਮਈਅਤ ਦੇ ਨਾਲ ਖਲੋ ਕੇ ਫਿਜ਼ਾ ਦਾ ਵੱਡਾ ਪੁੱਤਰ ਬਾਕਰ ਤੂੰ ਪਿਆ ਪੁੱਛਦਾ ਹੈ ਤੁਹਾਡੀ ਕਿਹ ਲੱਗਦੀ ਹੈ, ਪੰਜਵਾਂ ਇਮਾਮ ਪੇ ਫਰਮੈਂਦੇ ਨੇ ਮੇਰੀ ਸਹੀਦਾਂ ਦੀ ਲਜਪਾਲੀ, ਫਰਮੈਂਦੇ ਨੇ ਮੇਰੀ ਦਾਦੀ ਹੈ, ਤੁਹਾਡਾ ਵਤਨ, ਫਰਮਾਇਆ ਵਤਨ ਬਹੁਤ ਦੂਰ ਹੈ, ਅੱਛਾ ਪ੍ਰਦੇਸੀ ਘਬਰਾ ਨਹੀਂ, ਤੁਹਾਡੇ ਨਾਲ ਹੌਸਲੇ ਸ਼ਾਮਿਲ ਹੋ ਗਏ, ਤੁਹਾਡੇ ਨਾਲ ਕਫਨ ਸ਼ਾਮਿਲ ਹੋ ਗਏ, ਕੌਣ ਹੋਇਆ ਅਸਾਂ ਨਹੀਂ ਜਾਣਦੇ, ਜਨਾਜ਼ਾ ਹੀ ਚੋਏ ਸਾਂ, ਕਬਰ ਚ ਹੀ ਲਹੇ ਸਾਂ, ਜਿਹੜੀਆਂ ਬਾਕੀ ਰਸਮਾਂ ਜਨਾਜ਼ੇ ਦੀਆਂ ਉਹ ਪੂਰੀ ਕਰਨੇ ਆ, ਕਬਰ ਬਣ ਲੈਣੇ ਤੇ ਬਦਲੇ ਇੱਕ ਇਹਸਾਨ ਕਰੇ ਸਾਂ, ਦੱਸੇ ਸ਼ਹਿਰ ਚ ਅੱਲਾ ਦੀ ਕਾਇਨਾਤ ਦੇ ਵੱਡੇ ਅਮੀਰ ਦੀ ਗਰੀਬ ਧੀ ਦੀ ਕਬਰ ਕਿੱਥੇ, ਤੁਸਾਂ ਕਿਉਂ ਪੁੱਛਦੇ ਹੋ ਆਦੇ ਨੂੰ ਦੀ ਕਬਰ ਤੇ, ਸਾਡੀ ਮਾਂ ਆਂਦੀ ਅਸਾਂ ਮਾਂ ਨੂੰ ਮਿਲਣਾ, ਬਾਕੀ ਰਾਦੇ ਨੂੰ ਮੇਰੀ ਦਾਦੀ ਦਾ ਜਨਾਜ਼ਾ ਚਵਾਓ, ਵਾਅਦਾ ਕਰੇ ਨਾ ਮਾਂ ਨਾਲ ਤੁਹਾਡੀ ਮੁਲਾਕਾਤ ਮੈਂ ਕਰੇ ਸਾਂ, ਭਾਈ ਜਾਨ 400 ਬੰਦੇ ਵਜ਼ੂ ਕੀਤਾ, ਸਫਾ ਲੱਗ ਗਈਆਂ, ਅੱਗੇ ਬਾਕਰ ਖਲੋ ਗਏ, ਪਹਿਲੀ ਕਤਾਰ ਵਿੱਚ ਫਿਜ਼ਾ ਦੇ 4 ਪੁੱਤਰ ਖਲੋ ਗਏ, ਆਲਮ ਦੀਨ ਮੌਜੂਦ ਹਨ, ਹਰ ਸ਼ੀਆ ਜਾਣਦੇ ਜੋ ਪੇਸ਼ ਨਮਾਜ਼, ਜਨਾਜ਼ਾ ਸ਼ੁਰੂ ਕਰਨ ਤੋਂ ਪਹਿਲੇ ਜਨਾਜ਼ੇ ਦੇ ਵਾਰਸਾਂ ਤੂੰ ਪੁੱਛਦਾ ਇਜਾਜ਼ਤ ਦਿਓ ਮੈਂ ਜਨਾਜ਼ਾ ਪੜ੍ਹਾਵਾਂ, ਸ਼ਰੀਫਾਂ ਜਨਾਜ਼ਾ ਸ਼ੁਰੂ ਨਹੀਂ ਕਰੇਂਦੇ, ਬਾਕਰ ਕਦੀ ਜਨਾਜ਼ਾ ਵੇ ਦੇਣ, ਕਦੀ ਕਬਰ ਵੇ ਦੇਣ, ਕਦੀ ਆਸਮਾਨ ਵੇ ਦੇਣ, ਫਿਜ਼ਾ ਦਾ ਪੁੱਤਰ ਅੱਗੇ ਵੱਧ ਕੇ ਆਦਾ ਬੰਦਾ ਖੁਦਾ ਸਾਂ ਲੰਬਾ ਪਦ ਕਰਨਾ ਜਨਾਜ਼ਾ ਜਲਦੀ ਪੜ੍ਹਾ, ਜਦਾਂ ਫਿਜ਼ਾ ਦੇ ਪੁੱਤਰ ਆ ਗਿਆ ਜਲਦੀ ਪੜ੍ਹਾ, ਬਾਕਰ ਰੋ ਗਿਆ ਦਿੰਦਾ ਊਦ ਇਜਾਜ਼ਤ ਦੇ ਤੇਰੀ ਮਾਂ ਦਾ ਜਨਾਜ਼ਾ ਪੜ੍ਹਾਵਾਂ, ਅੱਲਾਮਾਨ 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 ਅੱਲਾ ਜਾਲੀਆ ਵਲੀ ਅੱਲਾ ਅਮਰ।
آفرین مرحبا میری ماں ہاں میں باقرہ سجاد دا پتر ہاں اے تواڈی ماں فضہ اجازت دیتی اشارے نال جنازہ مکمل ہویا فضہ دے پتر ودے بھائی جان سر چاونا وڈا پتر جنازے دے نیڑے آ کے آدے اما میرا سلام ہوئی لفظ اما کفن چ پہنچیا کفن چوا دیے باقرے جو اما سدیندا اے کوئی میرا حسن اے واہ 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 آفرین مرحبا جرکم اللہ اے کوئی میرا کربلا دا مسافر حسین اے نہیں اما اپنے پتر وطن تو ملن آئے نی جنازہ جو وین پیان دے انہاں نوں آنکھ وال ونجن میں نہ دی کچھ نہیں لگ دی اے اسے لے کیوں نہیں آئے جدا جنگل چلی دیاں دیاں لٹی دیاں جدا بازار چ پتھر جھلے نیاں مرحبا مرحبا جرکم اللہ باقرا دن میری منت اج مل پاؤ فضا دے پتر ماں دا جنازہ وی ڈٹھا تے کفن وی ڈٹھا ہاتھ بن گیا دن ساری زندگی نوکری کردی رہی اسا ملن نہیں آئے اج دنیا تو ٹر گئی اجازت دیو اے بے وارث نہیں دے پتر جینے رسا جنازہ وطن تے لے وجنا اے وطن دا نام اے باقر عالیہ دی مزار تے جان پہل قبر چولی دی دھیا دن روندا کیوں اے ونجن دے جیندے ہوویں نوندے آویندن بڑا بھلا ہوئے بڑا بھلا ہوئے دھیاں لی دیاں راضی میں بسم اللہ کرا ختم ایک یہ ڈیڑھ منٹ میرے حال ویکھو باقر اجازت دیتی فضا دے پتر جنازہ چایا عزت والے پتر جنازہ چا کے ٹرن مسلے تے امامت باقر نال نال ٹر پین مقدر مسافر والے قبرستان چواں گزارے ہے اچانک فضا دے پتر ماں دا جنازہ زمین تے رکھیا دل تساں جانو تواڈی دادی جانے باقر دن منت کر کے جنازہ لیا نے ہن میرے حوالے کیوں کریندے ہو فضا دا پتر دے پیچھے دستاں پہلے تساں دسو چھوٹی جئی قبر کہنی ہے قبر الویک کے باقرا دن میری رولی ہوئی کہہ دن پھوپھی دی قبر ہے فضا دا پترا دے تھاؤں پہ لگ دیا سے قبر چھندو رسیاں لے ہاتھ باہر آئے جے اسنگ اور کیتا ہے تو رومن علی وین پہی کریں گی آئی میں دری ہوئی شمار دیا کہا دی میرے کول نہ پیو نہ ماہے نہ چھوڑ کے ون تنہا ہے او میں دری میرا ریا کوئی نہیں ہے شام میں شمر تو ڈر لگ دے سامعین محترم اب زیب ممبر ہے زاکری آل محمد سید زاکرین ادیبی آل محمد عزت باپ جناب سید مزمل حسن شاہ امرڈی بہاودین اور ان کے بعد زاکری آل محمد سید زاکرین جناب بابا سید زرگام بادشاہ جہاں خطاب فرمائیں گے ایک مجلس سے زاہ کا اعلان سماعت فرما لیں 19 رجب المرجب مجلس سزا حضرت امام حسین شہید کربلا کی امام بارگاہ چاہ غلام شبیر والا پر ہوگی جس میں زاکر آل محمد جناب مار غلام رضا دادورا آف شور کوٹ جناب مار اکتر عباس سیال آف ارحم عدد پور سیال اور زاکر آل محمد جناب مار نازم عباس سیال آف احمد پور سیال جناب مار قلب عباس سیال آف احمد پور سیال خطاب فرمائیں گے مجلس اعضاء میں شامل ہو کر مسافر شام کو پرسدے بانی مجلس سید ملازم حسین شاہ اب زیب ممبر ہیں زاکر آل محمد ادیب آل محمد جناب بابا سید مزمل حسین شاہ منڈی بہاوتی بانیان مجلس محترم میاں صاحبان دے
जितने बुजुर्ग अजीज बड़े छोटे इस दुनिया तो चले गए उन्हें सारे दे सवाब दिखाते तमाम मोमिनीन फातिहा पढ़ो अल्लाहुम्मा सल्ली अला मुहम्मद व आले मुहम्मद।